I think we getting there at the resistance now. ਹੁਣ ਇਹ ਸਪੋਰਟ ਤੋਂ ਥੱਲੇ ਨਹੀਂ ਜਾਣੀ ਚਾਹੀਦੀ ਜਿਹੜਾ ਸਪੋਰਟ ਲੈਵਲ ਆ there's a quite different reason ਬਹੁਤ different reason ਹੈ ਜਿਹਦੇ ਕਰਕੇ crypto market ਹੁੰਦੀ ਹੈ crash you know so there's so many various reasons but more important was is the fake panic selling ਜਿਹਦੇ ਕਰਕੇ crypto ਦੇ ਵਿੱਚ ਸਾਰਾ ਕੁਝ trigger ਹੋਇਆ ਪਹਿਲਾਂ but it's good actually it's happening now ਤਾਂ ਕਿ ਜਿਹੜਾ ਦਾ momentum ਆ it carry on for next couple of months a good momentum because ਜੇ ਸਾਡਾ ਇਨਫਲੇਸ਼ਨ ਦੇ ਨਾਲ ਜਾਂ ਇੰਟਰਸਟ ਰੇਟ ਵਧਣ ਨਾਲ ਜਿਹੜੀ ਮਾਰਕੀਟ ਦੇ ਵਿੱਚ ਇਨਵੈਸਟਮੈਂਟ ਨਿਕਲਣੀ ਆ so this is where people gonna make the money they're gonna buy the dip make the profit and get out quickly so ਜਿਹੜੇ ਵੱਡੇ ਇਨਵੈਸਟਰਸ ਹੁੰਦੇ ਆ ਉਹ ਇਦਾਂ ਹੀ ਕਰਦੇ ਹੁੰਦੇ ਆ ਉਹਨਾਂ ਨੂੰ ਬਸ ਇੱਕ ਚਾਂਸ ਮਿਲਣਾ ਚਾਹੀਦਾ ਡਿਪ ਆਉਣ ਦਾ and then they just come in running to buy the dips it will be market will be crashing big time this year definitely there will be few crashes good ones big ones as well but ਹੋਊਗੇ ਥੋੜੇ ਕ੍ਰੈਸ਼ ਵੱਡੇ ਕ੍ਰੈਸ਼ ਹੋਊਗੇ ਇਸ ਸਾਲ ਮਾਰਕੀਟ ਦੇ ਵਿੱਚ ਕਿਉਂਕਿ ਜਦੋਂ ਇੰਟਰਸਟ ਰੇਟ ਜਿੱਥੇ ਤੱਕ ਮੈਨੂੰ ਲੱਗਦਾ ਜਿੱਦਾਂ ਅਮਰੀਕਾ ਨੇ ਵੀ ਪਹਿਲਾਂ ਅਨਾਉਂਸ ਕੀਤਾ ਕਿ 2 ਜਾਂ 3 ਇੰਟਰਸਟ ਰੇਟ ਹਾਈਕ ਹੋਊਗੇ ਪਰ ਜਿਹੜੀ JP Morgan ਹੈ ਉਹਨਾਂ ਨੇ ਕਿਹਾ ਕਿ ਦੇ ਮਾਈਟ ਬੀ 4 ਇੰਟਰਸਟ ਰੇਟ ਹਾਈਕਸ ਇਨ 1 year ਜਿਹੜਾ ਕਿ ਬਹੁਤ ਵੱਡਾ ਸ਼ੌਕ ਹੋ ਸਕਦਾ ਮਾਰਕੀਟ ਦੇ ਲਈ so that's why market ਹਾਲੇ ਕੁਛ ਵੀ ਕਿਹਾ ਨਹੀਂ ਜਾ ਸਕਦਾ it can definitely crash more down as well if it can't be steady ਇਸ ਲੈਵਲ ਦੇ ਉੱਤੇ ਆ 30,000 ਦੇ ਉੱਤੇ ਅਰਾਊਂਡ you know ਜੇ ਬਿਟਕੋਇਨ ਇਸ ਅਰਾਊਂਡ ਦੇ ਲੈਵਲ ਤੇ ਰਿਹਾ 40,000 ਦੇ ਉੱਤੇ so $30,000 ਪਾਉਂਡ ਸੌਰੀ ਜੇ ਮੇਰੇ ਕਹਿਣ ਦਾ ਮਤਲਬ ਸੀ $40,000 ਅਰਾਊਂਡ 40,000 $42,000 ਦੇ ਅਰਾਊਂਡ so that's not something to worry about or self auto it's putting itself together basically to come back again ਹਾਂਜੀ definitely market will go up soon definitely market already up today ਅਸੀਂ ਅੱਜ ਕਾਫੀ ਮੈਂ dips buy ਕੀਤੀਆਂ different ਅੱਜ market ਦੇ ਵਿੱਚ and it's all showing me blue at the moment don't worry brother market will be back up nothing to worry about ਜਦੋਂ ਇੱਕ ਚੀਜ਼ ਮੈਂ ਬਹੁਤ ਦੇਖਦਾ ਹੁੰਦਾ ਬਹੁਤ ਸਾਰੇ ਲੋਕਾਂ ਦੇ ਵਿੱਚ ਜਿਹੜੀ ਚੀਜ਼ ਮੈਂ ਬਾਰ-ਬਾਰ ਤੁਹਾਨੂੰ ਸਾਰਿਆਂ ਨੂੰ ਇੱਕੋ ਗੱਲ ਕਹਿੰਦਾ ਰਹਿੰਦਾ ਆ ਕਿ ਜਦੋਂ ਤੁਸੀਂ ਇਸ ਮਾਰਕੀਟ ਦੇ ਵਿੱਚ ਆਉਂਦੇ ਆ ਮੇਕ ਸ਼ੋਰ ਯੂ ਕਮ ਫॉर ਲੌਂਗ ਟਰਮ 1-2 ਦਿਨ ਦਾ ਸੋਚ ਕੇ ਨਾ ਆਓ ਕਿ ਜੇ ਤੁਸੀਂ 1-2 ਦਿਨ ਦੀ ਡਿਪ ਦੇ ਨਾਲ ਪੈਨਿਕ ਹੋ ਜਾਣਾ ਤੁਸੀਂ ਨਾਰਮਲ ਇਨਵੈਸਟਿੰਗ ਕਰਦੇ ਆ ਦੈਨ ਯੂ ਇਨ ਹੇਅਰ ਫॉर ਲੌਂਗ ਟਰਮ ਫਿਰ ਤੁਸੀਂ ਲੌਂਗ ਟਰਮ ਦੇ ਲਈ ਆ ਫਿਰ ਤੁਹਾਨੂੰ ਆਪਣਾ ਪਲਾਨ ਆਪਣੀ ਯੂ ਨੋ ਆਪਣਾ ਟ੍ਰੇਡਿੰਗ ਇਨਵੈਸਟ ਕਰਨ ਦਾ ਤਰੀਕਾ ਤੇ ਕਿਹੜੀਆਂ ਚੀਜ਼ਾਂ ਦੇ ਵਿੱਚ ਇਨਵੈਸਟ ਕਰਦੇ ਆ ਯੂ ਹੈਵ ਟੂ ਹੈਵ ਪੇਸ਼ੈਂਸ Yeah, obviously you don't need to go all in. You can pick up ਕਾਫੀ indexes buy ਕੀਤੇ ਆ so they're doing well so far ਤੇ ਉਸ ਤੋਂ ਇਲਾਵਾ ਵੀ ਜਿਹੜੇ ਸਟਾਕ ਵੀ ਆ ਕਾਫੀ ਟਰੈਵਲ ਦੇ ਸਟਾਕ ਵੀ ਥੋੜੇ ਬੈਟਰ ਹੋਏ ਆ ਹੁਣ ਤੇ ਉਸ ਤੋਂ ਇਲਾਵਾ ਬੈਂਕਿੰਗ ਦਾ ਸਟਾਕ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਸ ਵੀਕੇ ਕਾਫੀ ਬੈਂਕਾਂ ਦੀਆਂ ਸੌਰੀ ਪਤਾ ਨਹੀਂ ਕੀ ਹੋ ਜਾਂਦਾ ਮੇਰੇ ਫੋਨ ਬੈਂਕਾਂ ਦੀਆਂ ਇਸ ਵੀਕੇ ਕਾਫੀ ਅਰਨਿੰਗਸ ਆਉਣੀਆਂ ਆ ਸੋ ਆਹ ਸੀਜ਼ਨ ਹੁਣ ਅਰਨਿੰਗਸ ਆਇਆ ਭੁੱਲ ਜਾਓ ਕ੍ਰਿਪਟੋ ਭੁੱਲ ਜਾਓ ਥੋੜੇ ਚਿਰ ਲਈ ਮੇਕ ਮਨੀ ਥਰੂ ਅਰਨਿੰਗਸ ਕਿਉਂਕਿ ਜਿੱਦਾਂ ਮੈਂ ਆਪਣਾ ਪੋਰਟਫੋਲੀਓ ਬਿਲਡ ਕੀਤਾ ਜਾਂ ਜਿਸ ਹਿਸਾਬ ਨਾਲ ਮੈਂ ਆਪਣੇ ਕਰਦਾ ਹੁਣ ਜਿੱਦਾਂ ਕਾਫੀ ਲੋਕੀ ਪੁੱਛਦੇ ਆ ਭਾਜੀ NFT ਦੱਸੋ ਭਾਜੀ ਆਹ ਦੱਸੋ ਇਹ ਚੀਜ਼ਾਂ ਤੋਂ ਪਰੇ ਰਹੋ ਇਟਸ ਨਾਟ ਸਮਥਿੰਗ ਜੇ ਤੁਹਾਨੂੰ ਕੋਈ ਨੌਲੇਜ ਹੀ ਨਹੀਂ ਇਸ ਮਾਰਕੀਟ ਦੀ ਆਈ ਵੁੱਡ ਜਸਟ ਸੁਜੈਸਟ ਯੂ ਟੂ ਸਟੇ ਈਵਨ ਮੈਂ ਨਹੀਂ ਇੰਟਰਸਟ ਲੈਂਦਾ NFT ਵਗੈਰਾ ਮੈਟਾਵਰਸ ਵਗੈਰਾ ਆਈ ਡੂ ਹੈਵ ਕੋਇਨਸ ਪਰ ਆਈ ਡੋਂਟ ਗੋ ਡੀਪ ਇਨਟੂ ਕੀ ਬਾਇੰਗ ਦ ਲੈਂਡਸ ਐਂਡ ਸਟਫ ਬਿਕਾਜ਼ ਇਹ ਸਾਰਾ ਕੁਛ ਡੁੱਬ ਜਾਣਾ ਛੇਤੀ ਇਟਸ ਨੋਟ ਦਿਸ ਮੈਟਾਵਰਸ ਇਜ਼ ਨੋਟ ਸਮਥਿੰਗ ਗੋਇੰਗ ਵੈਰੀ ਲੌਂਗ you know a long run thing NFT all this is all branded stuff the NFTs all this is a branded stuff ਇਹ ਸਾਰਾ ਕੁਝ ਟੇਕ ਓਵਰ ਹੋ ਜਾਣਾ ਬ੍ਰਾਂਡਸ ਦੇ ਥਰੂ MT5 brother that they don't charge interest on open positions you can keep it open for as long as you want that's what we use MT5
You can have a link through my website tandadigrade.com. Yeah, Moderna definitely. All the ਜਿੰਨੀਆਂ ਵੀ corona ਦੀਆਂ vaccination ਵਾਲੀਆਂ ਕੰਪਨੀਆਂ ਸਾਰੀਆਂ they will come back up definitely because ਇਹਨਾਂ ਦੇ ਜਿਹੜੇ dips ਆ ਜਦੋਂ ਇਹਨਾਂ ਦੇ ਵਿੱਚ dip ਆਉਂਦੀ ਆ buy ਜ਼ਰੂਰ ਕਰਿਆ ਕਰੋ every time and take 10, 15, 20% profit out of it all the time. And this is very common with Moderna, Pfizer, all those stocks. I know OCGN is a bit down at the moment, but OCGN will back up as well as soon as ਉਹਨੂੰ ਥੋੜੀਆਂ ਇੱਕ ਦੋ ਪਰਮਿਸ਼ਨਾਂ ਹੋਰ ਮਿਲ ਗਈਆਂ. That's it. Don't look at the market cap. ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਦੱਸਣੀ ਚਾਹੁੰਦਾ ਆ ਬਹੁਤ ਸਾਰੇ ਲੋਕੀ ਇਹ ਚੀਜ਼ ਦਾ ਅੰਦਾਜ਼ਾ ਲਾ ਲੈਂਦੇ ਆ ਕਿ ਉਸ ਕੰਪਨੀ ਦੀ ਮਾਰਕੀਟ ਕੈਪ ਕੀ ਆ ਉਸ ਕੋਇਨ ਦੀ ਮਾਰਕੀਟ ਕੈਪ ਕੀ ਆ ਉਹ ਇਹ ਇੰਨਾ ਨਹੀਂ ਵੱਧ ਸਕਦਾ ਬਿਕੋਜ਼ ਇਹਦੀ ਮਾਰਕੀਟ ਕੈਪ ਇੰਨੀ ਆ ਮਾਰਕੀਟ ਕੈਪ ਇਜ਼ ਨਥਿੰਗ ਜੇ ਤੁਸੀਂ ਇਹ ਦੇਖੋ ਅੱਜ ਤੋਂ 5 ਸਾਲ ਪਹਿਲਾਂ ਜਦੋਂ ਕ੍ਰਿਪਟੋ ਮਾਰਕੀਟ ਇੰਨੀ ਜ਼ਿਆਦਾ ਐਗਜ਼ਿਸਟ ਨਹੀਂ ਕਰਦੀ ਸੀ ਉਦੋਂ ਮਾਰਕੀਟ ਕੈਪ ਕਿਸੇ ਕੋਇਨ ਦੀ ਕੀ ਸੀ ਨਿਲ ਉਦੋਂ ਬਾਅਦ ਜਿੰਨੇ ਵੀ ਕੋਇਨ ਆਏ ਆ ਜਿੰਨੇ ਵੀ ਟੋਕਨਸ ਆਏ ਆ ਹਰੇਕ ਦੀ ਮਾਰਕੀਟ ਕੈਪ ਵੱਧਦੀ ਆ ਐਂਡ ਇਟਸ ਕੰਟੀਨਿਊਸਲੀ ਗਰੋਇੰਗ ਬਿਕੋਜ਼ ਜਿਹੜੀ ਕ੍ਰਿਪਟੋ ਆ ਇਟਸ ਅਟਰੈਕਟਿੰਗ ਮੋਰ ਐਂਡ ਮੋਰ ਇਨਵੈਸਟਰਸ ਨਾਓ So try to concentrate on, try to make money ਉਹਨਾਂ coins ਦੇ through ਜਿਹੜੇ coins steady ਆ ਜਿਹੜੇ ਸਾਨੂੰ ਪਤਾ ਕਿ they continuously give us a strong foundation ਜਿੱਦਾਂ ਹੁਣ ADA ਆ it goes to every time it goes to $1 then it pumps back up to $2-3 easily $3 ਤੋਂ ਬਾਅਦ ਚ ਮੁੜਿਆ ਸੀਗਾ you need steady coins you need those coins ਜਿਹੜੇ ਤੁਹਾਨੂੰ ਪਤਾ ਕਿ ਇੱਕ ਵਾਰੀ down ਹੋ ਗਏ now they're going to come back up XRP, I'm holding it. I even bought 10,000 more today as well. XRP, XRP down hui si. I'm buying it. I'm buying XRP. I'm doubling it and then selling it. This they are trading ya. I'm gonna wait to double it up. $1.5 ho gayi. I will sell it. I don't use books. I don't read books. Trust me. मेरी जेडी सारे नो ज़्यादा habit यही है. I read blogs. I listen to podcasts, the different investor podcasts. I read company websites. I read their blogs, latest news, all these kind of things. Catgirl, to be honest, I have no idea about Catgirl. I haven't invested in that one. Pare raho, Max to bhai, pare raho. You can use our broker as well if you want to, ਮੇਰੀ ਵੈਬਸਾਈਟ ਦੇ ਉੱਤੇ ਲਿੰਕ ਹੈ ਮੇਰੇ ਬ੍ਰੋਕਰ ਦਾ ਜਿਹੜਾ ਨੂੰ ਮੈਂ ਯੂਜ਼ ਕਰਦਾ ਹਾਂ you can sign up with the link. Shopify, I'm not expecting Shopify to do great now. Shopify ਨੇ ਜਿੰਨਾ ਪ੍ਰੋਫਿਟ ਦੇਣਾ ਸੀ ਦੇ ਦਿੱਤਾ ਆ be all out. I only buy Shopify when I see something is going to happen ਜਦੋਂ ਕੁਝ ਹੋਣ ਵਾਲਾ ਹੁੰਦਾ ਆ ਤੇ ਜਦੋਂ ਮੈਨੂੰ ਲੱਗਦਾ ਹੁੰਦਾ ਕਿ ਕੋਈ ਇਹਦੇ ਚ ਪ੍ਰੋਫਿਟ ਨਿਕਲਣ ਵਾਲਾ ਆ ਥੋੜੇ ਚਿਰ ਲਈ especially ਜਦੋਂ earnings ਆਉਣੀਆਂ ਆ normally I've been shorting Shopify as well ਤਾਂ I think Shopify had its days. Yeah, I don't think so it can beat wherever it used to be before. Indexes, we bought it SP 500, UK 100, or French 40 I bought, German 40, I bought quite a few actually. Can't recall it. Apple के stock मजीद न चाहिए. Yeah, Apple definitely. Apple due is dip now. Apple touched $3 trillion company. ਹੁਣ ਇਹ ਥੋੜੀ ਜਿਹੀ ਇਹਦੇ dip ਆਉਣੀ ਚਾਹੀਦੀ ਹੈ Apple ਦੇ ਵਿੱਚ. Then there will be a more jump after that. I have no idea about Octcoin, brother. OCGN, obviously OCGN is a waiting game.
ਓਸੀਜਨ ਦਾ ਇਦਾਂ ਆ ਕਿ ਜਦੋਂ ਇਹਨੂੰ ਪਰਮਿਸ਼ਨ ਮਿਲ ਗਈ 1-2 ਕੰਟਰੀਆਂ ਦੇ ਵਿੱਚੋਂ then they will do well. Rivian long term horse. Rivian, you can buy it long term and then just keep hold on to it. I have no idea, Axel. I have no idea. ਜਦੋਂ ਬਹੁਤ ਸਾਰੇ ਮੈਂ ਦੇਖਿਆ ਨਵੇਂ ਮੁੰਡੇ ਆ ਇੱਕ ਮੈਂ ਚੀਜ਼ ਤੁਹਾਨੂੰ ਦੱਸਦਾ ਨਵੇਂ ਇਨਵੈਸਟਰਸ ਨੂੰ ਇੱਕ ਚੀਜ਼ always stay away from penny stock. Always stay away from the stock that's hyped up. That's a penny stock and ਉਹ ਬਹੁਤ ਜ਼ਿਆਦਾ hype ਹੋਇਆ videos ਦੇ through. Stay away from these kind of stocks. If you want to invest in, make sure you invest before it gets pumped. ਕ੍ਰਿਪਟੋ ਡੈਡ ਨਹੀਂ ਜੀ ਕ੍ਰਿਪਟੋ ਨੇ ਆ ਤਾਂ ਕੁਛ ਵੀ ਨਹੀਂ ਕ੍ਰਿਪਟੋ ਦਾ ਲਾਸਟ ਈਅਰ ਤੁਸੀਂ ਦੇਖਿਆ ਜਾਂ ਬਿਟਕੋਇਨ ਕੇਮ ਬੈਕ ਫਰਮ 20K ਹਲੇ ਤਾਂ 40,000 ਤੇ ਜਾਂ 40,000 ਦੇ ਉੱਤੇ ਰਜਿਸਟ ਕਰੀ ਜਾਂਦਾ ਆ ਸੋ ਦਿਸ ਇਜ਼ ਨਥਿੰਗ I have no idea why people panic with this crypto dip and stuff. It's nothing need to be panic. It's a normal dip. It's happened. It just carries on and then comes back up. That's it. Snap lost lot of income. ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਜਿੰਨੇ ਵੀ ਸੋਸ਼ਲ ਮੀਡੀਆ ਦੇ ਸਟਾਕ ਹੈ ਜਿਹੜੇ ਇੱਕ ਫੇਸਬੁੱਕ ਤੋਂ ਇਲਾਵਾ I can't recommend any other social media stock because they lost so much money, so much income because of this new Apple's privacy law settings and stuff. ਤੇ ਉਹਦੇ ਕਰਕੇ ਇਹਨਾਂ ਦਾ ਰੈਵਨਿਊ ਜਿਹੜਾ ਬਹੁਤ ਘੱਟ ਗਿਆ ਸੋ ਇਸ ਕਰਕੇ ਇਹਨਾਂ ਦੀ ਵੈਲਿਊ ਸ਼ੇਅਰਾਂ ਦੀ ਵੈਲਿਊ ਬਹੁਤ ਘਟੀ ਜਾਂਦੀ ਆ ਤੇ ਫੇਸਬੁੱਕ ਲੌਂਗ ਟਰਮ ਹਾਊਸ ਆ ਫੇਸਬੁੱਕ ਡੈਫੀਨਿਟਲੀ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ ਬਾਏ ਕਰੋ ਹੁਣ ਫੇਰ ਡਿਪ ਆ ਗਈ ਆ ਫੇਸਬੁੱਕ ਦੇ ਵਿੱਚ ਅੱਜ ਵੀ I think. So it's a good time to buy. Facebook is the only social media I can think of investing. Other than that, I stay away from Twitter. I stay away from other. I do buy them temporarily for trading purposes, but I don't hold any of those stocks, any social media stock for long term except Facebook. I don't know where you. Everybody's saying XRP is okay. Let people say that. ਪਰ ਜਦੋਂ ਤੁਸੀਂ ਲੋਕ ਇੱਦਾਂ ਸੁਣਦੇ ਹੁੰਦੇ ਲੋਕਾਂ ਨੂੰ ਸੁਣ ਕੇ ਵਿਊ ਨਹੀਂ ਬਣਾਈਦਾ ਹੁੰਦਾ ਕਿਸੇ ਦੇ ਬਾਰੇ ਯੂ ਹੈਵ ਟੂ ਰੀਡ ਦ ਫੈਕਟਸ ਦ ਨੰਬਰਸ ਜਿਹੜੀ ਡਿਜ ਵੋਲਟ ਜਾਂ ਡਿਜੀਟਲ ਵੋਲਟ ਜਿਹੜੀ ਆ ਐਕਸਚੇਂਜ ਡਿਜ ਵੋਲਟ ਦੇ ਲਿਸਟਡ XRP ਐਂਡ ਦੈਟਸ ਵਨ ਆਫ ਦ ਬੈਸਟ ਐਕਸਚੇਂਜਿਸ ਇਨ ਦ ਵਰਲਡ ਡਿਜੀ ਵੋਲਟ right ਉਹਨਾਂ ਨੇ recently XRP list ਕੀਤਾ ਆ because they saying we don't care what's the court case going to be happening what's the result going to be coming at the moment court ਦੇ ਵਿੱਚ ਜੋ ਵੀ ਹੋ ਰਿਹਾ ਸਾਰਾ ਕੁਝ XRP ਦੇ ਫੇਵਰ ਦੇ ਵਿੱਚ ਹੋ ਰਿਹਾ ਆ so there is nothing need to be panic don't listen to other people and make your own views look at the numbers look at the facts ਜਦੋਂ ਤੁਸੀਂ ਕਿਸੇ ਵੀ ਚੀਜ਼ ਬਾਰੇ ਕੋਈ ਡਿਸੀਜ਼ਨ ਬਣਾਉਂਦੇ ਹੋ ਫੈਕਟਸ ਬਹੁਤ ਜ਼ਰੂਰੀ ਹੁੰਦੇ ਆ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਨਾ ਕਿ ਜਿਹੜੀ ਚੀਜ਼ ਮੈਂ ਵੀ ਕਹਿੰਦਾ ਇਹ ਜ਼ਰੂਰੀ ਨਹੀਂ ਕਿ ਹੁਣ ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਬਾਏ ਕਰਨ ਲੱਗਾ ਜਾਂ ਮੈਂ ਉਹ ਬਾਏ ਕਰਨ ਲੱਗਾ ਇਟ ਡਜ਼ਨਟ ਮੀਨ ਕਿ ਯੂ ਪੀਪਲ ਹੈਵ ਟੂ ਬਾਏ ਇਟ ਐਸ ਵੈਲ ਯੂ ਕੈਨ ਲੁੱਕ ਐਟ ਇਟ ਯੂ ਕੈਨ ਮੇਕ ਅ ਨੋਟ ਐਂਡ ਦੈਨ ਯੂ ਕੈਨ ਲੁੱਕ ਇਨ ਟੂ ਦ ਨੰਬਰ ਕਿ ਭਾਜੀ ਕੀ ਕਹਿੰਦਾ ਸੀ ਕੱਲ੍ਹ ਭਾਜੀ ਨੇ ਬਾਏ ਕੀਤੇ ਆ ਕੀ ਰੀਜ਼ਨ ਹੋ ਸਕਦਾ ਕੀ ਨਿਊਜ਼ ਆਉਣ ਵਾਲੀ ਹੈ ਇਹਦੀ ਜਾਂ ਇਹ ਕੰਪਨੀ ਦੇ ਵਿੱਚ ਪ੍ਰੋਡਕਟਸ ਕੀ ਆ ਇਹਨਾਂ ਦਾ 5 ਸਾਲ ਦਾ 10 ਸਾਲ ਦਾ ਪਲਾਨ ਕੀ ਆ ਗੋ ਔਨ ਦ ਕੰਪਨੀ ਵੈਬਸਾਈਟ ਰੀਡ ਦੇਅਰ ਬਲੌਗਸ ਜਿਹੜੇ ਤੁਸੀਂ ਨਿੱਕੇ ਜਿਹੇ ਸ਼ੇਅਰ ਲੈ ਕੇ ਆ ਜਾਂਦੇ ਨਾ ਭਾਜੀ ਇਹਦੇ ਬਾਰੇ ਦੱਸੋ ਭਾਜੀ ਇਹਦੇ ਬਾਰੇ ਦੱਸੋ ਤੁਹਾਡੇ ਐਕਸਪੀਰੀਅੰਸ ਤੋਂ ਲੱਗਦਾ ਕਿ ਤੁਸੀਂ ਅੱਜ ਤੱਕ ਕਦੀ ਇਨਵੈਸਟ ਹੀ ਨਹੀਂ ਕੀਤਾ ਕੁਛ ਤੇ ਤੁਸੀਂ ਪਹਿਲਾਂ ਹੀ ਸ਼ੇਅਰ ਉੱਦਾਂ ਦਾ ਪਿਕ ਕਰਦਾ ਹੈ ਇਨਵੈਸਟ ਕਰਨ ਨੂੰ ਜਿਹਦਾ ਬਾਰੇ ਕੋਈ ਚਾਂਸ ਹੀ ਨਹੀਂ ਕਿ ਉਹ ਕੁਛ ਤੁਹਾਨੂੰ ਰਿਟਰਨ ਦਊਗਾ ਐਂਡ ਯੂ ਗੋਨਾ ਐਂਡ ਅਪ ਲੂਜ਼ਿੰਗ ਆਲ ਯੋਰ ਮਨੀ ਮੇਰੇ ਕੋਲ ਹਾਲੇ ਤੱਕ ਵੀ ਲਾਸਟ ਈਅਰ ਦੇ ਲੋਕੀ ਜਿਨ੍ਹਾਂ ਨੇ SOS ਜਾਂ ਹੋਰ ਵੀ ਕਿੰਨੇ ਆ ਭੰਗ ਦੇ ਸਟਾਕ ਦੇ ਵਿੱਚ ਬਹੁਤ ਪੈਸਾ ਲਾਇਆ ਸੀ there were some healthcare companies as well loads of companies been pushed up with the ਜਿਹੜੀਆਂ penny stocks ਸੀਗੇ HCMC ਕਾਫੀ ਇੱਦਾਂ ਦੇ ਸਟਾਕ ਸੀਗੇ ਜਿਹੜੇ ਲੋਕਾਂ ਨੇ ਸਿਰਫ ਇੱਕ ਵੀਡੀਓ ਦਾ ਦੇਖ ਕੇ ਮਗਰ ਲਾਤੇ ਉਹਨਾਂ ਦੇ ਇਨਵੈਸਟਮੈਂਟ ਕਰਤੀ ਕਦੀ ਵੀ ਮੇਰੇ ਵੀਰੋ ਕਦੀ ਵੀ ਇੱਦਾਂ ਨਹੀਂ ਕਰੀਦਾ ਹੁੰਦਾ ਜਦੋਂ ਤੁਸੀਂ ਇਨਵੈਸਟਮੈਂਟ ਕਰਦੇ ਆ ਉਹ ਤੁਹਾਡਾ ਆਪਣਾ ਪੈਸਾ ਆ ਉਹਨੂੰ ਇਨਵੈਸਟ ਕਰਨ ਤੋਂ ਪਹਿਲਾਂ 10 ਵਾਰੀ ਐਕਚੁਅਲੀ ਸੋਚ ਤਾਂ ਲਓ ਕਿ ਉਹ ਕੰਪਨੀ ਦਾ ਰੀਜ਼ਨ ਕੀ ਹੈ ਐਗਜ਼ਿਸਟ ਹੋਣ ਦਾ ਉਹਦਾ ਪਹਿਲੀ ਹਿਸਟਰੀ ਕੀ ਆ ਕਿੱਦਾਂ ਦੇ ਪ੍ਰੋਡਕਟ ਆ ਹੁਣ ਜਿਹੜੀਆਂ ਕੈਂਸਰ ਦੀਆਂ ਕੰਪਨੀਆਂ ਹੁੰਦੀਆਂ ਜਾਂ ਜਿਹੜੀਆਂ ਹੈਲਥ ਕੇਅਰ ਦੀਆਂ FDA ਅਪਰੂਵਲ ਵਾਲੀਆਂ ਕੰਪਨੀਆਂ ਹੁੰਦੀਆਂ ਆ ਉਹ ਸਿਰਫ ਟੈਂਪਰੇਰੀ ਟਰੇਡ ਕਰਨ ਲਈ ਹੁੰਦੀਆਂ ਉਹ ਲੌਂਗ ਟਰਮ ਟਰੇਡ ਕਰਨ ਲਈ ਨਹੀਂ ਹੁੰਦੀਆਂ ਉਹ ਕੰਪਨੀਆਂ ਹੁੰਦੀਆਂ ਟਰੇਡ ਕਰਨ ਲਈ ਐਸ ਸੂਨ ਐਜ਼ FDA ਦੀ ਪਰਮਿਸ਼ਨ ਆਈ
you buy it as long as it's at the lowest still, and then you sell it as soon as it touches the ਜਦੋਂ ਇਹਦੀ ਪਹਿਲੀ ਰੈੱਡ ਬਾਰ ਦਿਸਣ ਲੱਗ ਪਈ, just sell it, get out of it. ਇਹ ਜਿਹੜੇ ਛੋਟੇ ਸਟਾਕ ਹੁੰਦੇ ਆ, ਪੈਨੀ ਸਟਾਕ ਹੁੰਦੇ, ਇੱਦਾਂ ਹੁੰਦੇ ਆ ਟ੍ਰੇਡ ਕਰਨ ਲਈ। ਸੋ ਇਸ ਕਰਕੇ ਮੈਂ ਨਵੇਂ ਇਨਵੈਸਟਰਸ ਨੂੰ ਕਹਿੰਦਾ ਨਾ ਕਿ ਭਾਈ ਪਰੇ ਰਹੋ, ਤੁਹਾਡੇ ਕੋਲ ਬਹੁਤ ਕੁਛ ਆ ਹੋਰ ਕੁਛ ਇਨਵੈਸਟ ਕਰਨ ਨੂੰ। You got Microsoft, you got Apple, you got Google. You need to build up a steady income first before you jump into the high risk incomes, high risk investments. ਸਾਰਿਆਂ ਨਾਲੋਂ ਪਹਿਲਾਂ ਇੱਕ ਸਟੱਡੀ ਰਿਸਕ, ਜਿਹੜੀ ਲੋਅਰ ਰਿਸਕ ਇਨਵੈਸਟਮੈਂਟਸ ਹੁੰਦੀਆਂ ਉਹ ਕਰੀਦੀਆਂ ਹੁੰਦੀਆਂ ਆ, ਤਾਂ ਕਿ ਤੁਹਾਡੇ ਕੋਲ ਇੱਕ ਸਟੈਡੀ ਪੋਰਟਫੋਲੀਓ ਬਣ ਸਕੇ। I have no idea, Karan, how to buy NFTs. There are so many NFTs websites. I don't take interest in NFTs, to be honest. Yes, Rolls-Royce is good. Definitely a good buy. Rolls-Royce on obviously travel ਐਤਕੀ ਰੁਕਿਆ ਨਹੀਂ, so most of countries are saying ਕਿ we gonna carry on traveling. So ਉਹਦੇ ਕਰਕੇ travel stock good ਆ। Rolls-Royce ਦੀ income travel stock ਦੇ ਨਾਲ ਹੁੰਦੀ ਆ, ਪਲੱਸ ਇਹਨਾਂ ਦਾ ਜਿਹੜਾ ਨਿਊਕਲੀਅਰ ਯੂਨਿਟ ਸੇਲ ਤੇ ਲੱਗਾ, they might sell that as well. ਤੇ ਹੋਰ ਜਿਹੜੇ ਇਹਨਾਂ ਦੇ ਸਾਰਿਆਂ ਨਾਲੋਂ ਵੱਡੀ ਦੁਨੀਆ ਦੀ ਇੰਜਨ ਟੈਸਟਿੰਗ ਫੈਸਿਲਿਟੀ ਆ ਉਹ ਓਪਨ ਹੋ ਗਈ ਆ ਆਲਰੇਡੀ। ਸੋ Rolls-Royce are doing good. They're doing good. ਮੈਂ ਤੁਹਾਨੂੰ ਹੱਲੇ ਵੀ ਕਹੀ ਜਾਂਦਾ, Rolls-Royce ਤੇ ਚੁੱਕ ਲਓ, 4-5 ਸਾਲ ਸੋਚ ਕੇ ਇਨਵੈਸਟ ਕਰੋ, you will be laughing with Rolls-Royce. ਓਕੇ, ਜਦੋਂ ਤੁਸੀਂ ਇਨਵੈਸਟਮੈਂਟ, ਸੋ ਜਿਹੜਾ ਮੰਨ ਲਓ ਕਿ ਤੁਸੀਂ ਕਦੀ, ਮੈਂ ਤੁਹਾਨੂੰ ਦੱਸਦਾ ਕਿ as a first person who's investing, who want to invest first time in his life, right? ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਸ਼ੇਅਰ ਮਾਰਕੀਟ ਦੇ ਬਾਰੇ ਕੁਝ ਪਤਾ ਹੋਣਾ ਚਾਹੀਦਾ ਆ। ਸੋ ਉਹਦੇ ਲਈ ਤੁਸੀਂ normally you can subscribe to TipRanks. TipRanks is one of the very good website. You can go to, you don't need to do the paid membership. TipRanks got very nice, very good analysts all around the world. ਤੇ ਉਹ ਜਦੋਂ ਐਨਲਿਸਟ ਇਕੱਠੇ ਹੋ ਕੇ ਸਟਾਕ ਰਿਕਮੈਂਡੇਸ਼ਨ ਕਰਦੇ ਆ, ਗੋ ਇਨ ਈਚ ਸਟਾਕ, ਥੋੜਾ ਜਿਹਾ ਰੀਡ ਕਰੋ ਕੰਪਨੀਆਂ ਬਾਰੇ, ਤੇ ਐਜ਼ ਅ ਨਿਊ ਇਨਵੈਸਟਰਸ ਲੁੱਕ ਫॉर ਦ ਲੋ ਰਿਸਕ ਇਨਵੈਸਟਮੈਂਟਸ ਫਸਟ। ਠੀਕ ਆ, ਪਹਿਲੀ ਚੀਜ਼ ਜਿਹੜੀ ਆ, ਤੁਸੀਂ ਲੋ ਰਿਸਕ ਇਨਵੈਸਟਮੈਂਟ ਬਾਰੇ ਪੜ੍ਹਨਾ ਆ, ਨਾਟ ਹਾਈ ਰਿਸਕ ਇਨਵੈਸਟਮੈਂਟਸ ਬਾਰੇ। ਯੂ ਡੂ ਰੀਡ ਅਬਾਊਟ ਇਟ ਪਰ ਯੂ ਨੈਵਰ ਇਨਵੈਸਟ ਇਨ ਟੂ ਹਾਈ ਰਿਸਕ, ਬਿਕੋਜ਼ ਇੱਕ ਤਾਂ ਤੁਸੀਂ ਨਵੇਂ ਆ, ਦੂਜਾ ਤੁਸੀਂ ਇੱਦਾਂ ਦੀਆਂ ਚੀਜ਼ਾਂ 'ਚ ਇਨਵੈਸਟ ਨਹੀਂ ਕਰਨਾ ਚਾਹੁੰਦੇ ਜਿੱਥੇ ਤੁਹਾਡੀ ਇਨਕਮ, ਜੇ ਤੁਸੀਂ 1000 ਇਨਵੈਸਟ ਕੀਤਾ ਤਾਂ ਕੱਲ੍ਹ ਨੂੰ ਉਹ 200-400 ਰਹਿ ਜਾਵੇ। ਸੋ ਯੂ ਹੈਵ ਟੂ ਬੀ ਵੈਰੀ ਕੇਅਰਫੁਲ। ਸੈਕਿੰਡ, ਜੇ ਤੁਹਾਡੇ ਕੋਲ $1000 ਹੈ ਇਨਵੈਸਟ ਕਰਨ ਨੂੰ, ਉਹਦੇ 'ਚੋਂ $700 ਜਿਹੜਾ ਤੁਹਾਡਾ ਉਹ ਸਟਾਕ ਦੇ ਵਿੱਚ ਇਨਵੈਸਟ ਹੋਣਾ ਚਾਹੀਦਾ, ਕ੍ਰਿਪਟੋ 'ਚ ਨਹੀਂ। ਸਿਰਫ ਇੱਕ $300 ਜਿਹੜਾ ਤੁਸੀਂ ਕ੍ਰਿਪਟੋ ਦੇ ਵਿੱਚ ਇਨਵੈਸਟ ਕਰਨਾ ਆ, ਉਹ ਵੀ ਜੇ ਤੁਹਾਨੂੰ ਪਤਾ ਆ ਕਿ which coin you're going to buy, which coin is on the dip, which coin is on the sale, and at one time there is no coin, all coins going up all the time. So ਕੋਈ ਨਾ ਕੋਈ coin ਉੱਪਰ ਜਾਂਦੇ ਆ, ਕੋਈ ਨਾ ਕੋਈ coin ਥੱਲੇ ਆਉਂਦੇ ਆ. It depends on which blockchain they belong to, it depends on which platform they based on. ਸੋ ਇਹ ਬਹੁਤ ਕੁਛ ਦੇਖਣਾ ਹੁੰਦਾ। ਸੋ ਐਜ਼ ਅ ਨਿਊ ਇਨਵੈਸਟਰ ਪਹਿਲਾਂ ਤਾਂ ਆਪਣੇ ਆਪ ਨੂੰ ਹੈਬਿਟ ਬਣਾਓ ਥੋੜ੍ਹੇ ਬਲੌਗਸ ਪੜ੍ਹਨ ਦੀ, ਥੋੜ੍ਹੀਆਂ ਵੈਬਸਾਈਟਸ ਦੇ ਉੱਤੇ ਜਾਓ, ਥੋੜ੍ਹੀਆਂ ਮੈਂ ਟ੍ਰੇਨਿੰਗ ਵੀਡੀਓ ਬਣਾਈਆਂ ਆ ਐਜ਼ ਅ ਨਿਊ ਟ੍ਰੇਡਰ, ਟ੍ਰੇਡਿੰਗ ਦੀਆਂ ਵੀਡੀਓ ਦੇਖੋ, ਕਿ ਨਿਊ ਟ੍ਰੇਡਰਸ ਨੂੰ ਕਿੱਦਾਂ ਸੋਚਣਾ ਚਾਹੀਦਾ ਆ। ਮੈਂ ਬਹੁਤ ਵੀਡੀਓ ਪਹਿਲਾਂ ਬਣਾਈਆਂ ਕਿ ਹਾਊ ਯੂ ਥਿੰਕ, ਹਾਊ ਯੂ ਹੈਵ ਟੂ ਪ੍ਰੇਪੇਅਰ, ਵਾਟ ਕਾਈਂਡ ਆਫ ਡਿਸਪਲਿਨ ਯੂ ਨੀਡ, ਤੁਹਾਨੂੰ ਕਿੱਦਾਂ ਦਾ ਡਿਸਪਲਿਨ ਚਾਹੀਦਾ ਆ ਐਜ਼ ਅ ਨਿਊ ਟ੍ਰੇਡਰ। ਫਿਰ ਤੁਹਾਨੂੰ ਐਕਸਚੇਂਜ ਦਾ ਅਕਾਊਂਟ ਚਾਹੀਦਾ ਆ। ਸੋ ਜਦੋਂ ਤੁਸੀਂ ਕੋਈ ਵੀ ਨਵਾਂ ਇਨਵੈਸਟਰ ਆ, ਜਦੋਂ ਉਹਨੂੰ ਐਕਸਚੇਂਜ ਦਾ ਅਕਾਊਂਟ ਬਣਾਉਣਾ ਆ, ਤੁਹਾਡੇ ਕੋਲ ਥੋੜ੍ਹੀਆਂ ਚੀਜ਼ਾਂ ਮੇਕ ਸ਼ੋਰ ਕਰਿਆ ਕਰੋ ਬਿਫੋਰ ਯੂ ਸਟਾਰਟ ਰਜਿਸਟਰਿੰਗ। ਇੱਕ, ਤੁਹਾਡੇ ਕੋਲ ਉਸ ਕੰਟਰੀ ਦਾ ਟੈਕਸ ਕੋਡ ਹੋਣਾ ਚਾਹੀਦਾ, ਜਿਹੜੀ ਵੀ ਕੰਟਰੀ ਦੇ ਵਿੱਚ ਤੁਸੀਂ ਰਜਿਸਟਰ ਕਰਨ ਲੱਗੇ ਆ। ਤੁਹਾਡੇ ਕੋਲ ਪਾਸਪੋਰਟ ਜਾਂ ਡਰਾਈਵਿੰਗ ਲਾਇਸੈਂਸ ਐਜ਼ ਏ ਫੋਟੋ ID ਹੋਣਾ ਚਾਹੀਦਾ। ਤੇ ਦੂਜਾ, ਤੁਹਾਡੇ ਕੋਲ ਕੋਈ ਬਿੱਲ ਹੋਣਾ ਚਾਹੀਦਾ ਆ, ਗੈਸ, ਇਲੈਕਟ੍ਰਿਸਿਟੀ, ਟੈਲੀਫੋਨ ਬਿੱਲ, ਕ੍ਰੈਡਿਟ ਕਾਰਡ ਬਿੱਲ, ਥਿੰਗਸ ਲਾਈਕ ਦੈਟ। ਠੀਕ ਹੈ, ਤੁਹਾਡੇ ਕੋਲ 3 ਚੀਜ਼ਾਂ ਬਹੁਤ ਜ਼ਰੂਰੀ ਆ। ਤੁਹਾਡਾ ਉਸ ਕੰਟਰੀ ਦਾ ਟੈਕਸ ਨੰਬਰ, ਤੁਹਾਡਾ ਫੋਟੋ ID, ਇੱਕ ਡਰਾਈਵਿੰਗ ਲਾਇਸੈਂਸ ਜਾਂ ਪਾਸਪੋਰਟ, ਤੇ ਇੱਕ ਬਿੱਲ, ਐਡਰੈਸ, ਜਿਹਦੇ 'ਤੇ ਤੁਹਾਡਾ ਐਡਰੈਸ ਪ੍ਰੂਫ ਹੋਵੇ। ਕਿਉਂਕਿ ਜਦੋਂ ਤੁਸੀਂ ਰੋਂਗ ਆਈਡੀਆਂ ਅਪਲੋਡ ਕਰਦੇ ਆ ਜਾਂ ਸਹੀ ਕਲੀਅਰ ID ਅਪਲੋਡ ਨਹੀਂ ਕਰਦੇ, ਸੋ ਬਹੁਤ ਸਾਰੀ ਜਿਹੜੀ ਕੰਪਨੀਆਂ, ਐਕਸਚੇਂਜ ਕੰਪਨੀਆਂ, ਉਹ ਤੁਹਾਨੂੰ ਰਿਪਲਾਈ ਵੀ ਨਹੀਂ ਕਰਦੀਆਂ, ਉਹ ਤੁਹਾਨੂੰ ਦੱਸਦੀਆਂ ਵੀ ਨਹੀਂ ਕਿ ਤੁਹਾਡੀ ID ਫੇਲ ਹੋ ਗਈ, ਜਾਂ ਦੇ ਜਸਟ ਡੋਂਟ ਬੋਦਰ। ਸੋ ਇਸ ਕਰਕੇ ਪਹਿਲੇ ਅਟੈਂਪਟ ਦੇ ਵਿੱਚ ਤੁਹਾਡਾ ਅਕਾਊਂਟ ਜਿਹੜਾ ਆ ਉਹ ਲਾਈਵ ਹੋਣਾ ਚਾਹੀਦਾ ਆ।
So make sure when you open your account first time, you have a clear copy of your passport or driving license, and then have a clear copy of your bill where it's got your name and address on it, and ਉਹ same ਨਾਮ ਤੁਹਾਡਾ ਪਾਸਪੋਰਟ ਦੇ ਉੱਤੇ ਵੀ ਹੋਣਾ ਚਾਹੀਦਾ ਆ. So these things have to be matching. Then once you open the exchange, you got a account open, then ਤੁਸੀਂ ਇਹ decide ਕਰੋ ਕਿ ਤੁਸੀਂ ਇਹ ਡਿਸਾਈਡ ਕਰੋ ਕਿ ਤੁਹਾਨੂੰ ਕੀ ਚਾਹੀਦਾ ਆ, what you call ਕਿੰਨਾ ਤੁਸੀਂ ਇਨਵੈਸਟ ਕਰਨਾ ਅਮਾਊਂਟ. ਸੋ ਤੁਹਾਨੂੰ ਤੁਸੀਂ 500 ਇਨਵੈਸਟ ਕਰਨਾ, ਤੁਸੀਂ $100 ਇਨਵੈਸਟ ਕਰਨਾ, $1000 ਇਨਵੈਸਟ ਕਰਨਾ. ਸੋ ਬਹੁਤ ਸਾਰੀਆਂ ਐਕਸਚੇਂਜਿਸ ਜਿਹੜੀਆਂ ਆ ਜਦੋਂ ਤੁਸੀਂ ਨਵਾਂ ਅਕਾਊਂਟ ਖੁਲਾਉਂਦੇ ਆ ਉਹ ਤੁਹਾਨੂੰ ਫ੍ਰੀ ਟ੍ਰਾਂਸਫਰ ਦਿੰਦੀਆਂ, ਮੀਨਸ ਫ੍ਰੀ ਡਿਪੋਜ਼ਿਟ ਆਪਸ਼ਨਸ ਦਿੰਦੀਆਂ ਆ. ਸੋ ਉਹ ਜ਼ਰੂਰੀ ਆ ਕਿ ਤੁਹਾਨੂੰ ਇੱਦਾਂ ਦੀ ਚੀਜ਼ ਦਾ ਉੱਥੋਂ ਪਹਿਲਾਂ ਤੋਂ ਪਲਾਨ ਹੋਵੇ ਕਿ ਤੁਹਾਡੇ ਕੋਲ ਕਿੰਨੀ ਇਨਵੈਸਟਮੈਂਟ ਹੈਗੀ ਆ, ਉਹਨੂੰ ਇੱਕ ਬੈਂਕ ਦੇ ਵਿੱਚ ਰੱਖ ਲਓ, ਇੱਕ ਕਾਰਡ ਦੇ ਉੱਤੇ ਪਾ ਲਓ, ਐਂਡ ਦੈਨ ਵਨਸ ਯੂ ਓਪਨ ਦ ਅਕਾਊਂਟ ਯੂ ਗੋ ਯੈਸ, ਐਂਡ ਦੈਨ ਯੂ ਲੁੱਕ ਐਟ ਦੀਜ਼ ਆਫਰਸ. ਉਹ ਆਫਰ ਦੇਖੋ, ਫਿਰ ਆਪਣੇ ਜਿੰਨੀ ਵੀ ਇਨਵੈਸਟਮੈਂਟ ਤੁਸੀਂ ਪਹਿਲੀ ਵਾਰ ਕਰਨੀ ਚਾਹੁੰਦੇ ਹੋ ਪਹਿਲਾਂ ਇੱਕ ਵਾਰੀ ਅਪਲੋਡ ਕਰ ਲਓ, ਉਹਨੂੰ ਪੈਸੇ ਨੂੰ ਟ੍ਰਾਂਸਫਰ ਕਰ ਲਓ ਐਕਸਚੇਂਜ ਦੇ ਵਿੱਚ, ਦੈਨ ਡਿਸਾਈਡ. ਫਿਰ ਉਦੋਂ ਬਾਅਦ ਤੁਸੀਂ ਉਹਨੂੰ ਡਿਸਟਰੀਬਿਊਟ ਕਰ ਸਕਦੇ ਹੋ, ਤੁਸੀਂ ਕਿਹੜੇ ਪੈਸੇ ਕਿੰਨੇ ਸਟਾਕ ਦੇ ਵਿੱਚ ਲਾਉਣੇ ਆ ਤੇ ਕਿੰਨੇ ਪੈਸੇ ਤੁਸੀਂ ਕ੍ਰਿਪਟੋ ਚ ਲਾਉਣੇ ਆ. ਸੋ ਦੈਨ ਯੂ ਕੈਨ ਡਿਵਾਈਡ ਇਟ ਆਫਟਰ. ਸਟਾਕ ਮਾਰਕੀਟ ਦੇ ਲਈ ਗੁੱਡ ਵੈਬਸਾਈਟਸ ਜਿਹੜੀਆਂ ਟਿਪ ਰੈਂਕਸ ਆ, ਬੈਨਜ਼ਿੰਗਾ ਆ, ਬਹੁਤ ਵਧੀਆ ਵੈਬਸਾਈਟਸ ਨੇ, investing.com ਆ. ਸੋ ਸਟਾਕ ਮਾਰਕੀਟ ਦੇ ਲਈ ਇਹ ਸਾਰਿਆਂ ਨਾਲੋਂ ਬੈਸਟ ਵੈਬਸਾਈਟਸ ਆ, ਬੈਨਜ਼ਿੰਗਾ, ਟਿਪ ਰੈਂਕਸ ਤੇ investing.com. ਹੋਰ ਵੀ ਹੈਗੀਆਂ ਪਰ ਐਜ਼ ਅ ਸਟਾਰਟਰ ਜੇ ਤੁਸੀਂ ਨਵੇਂ ਆ ਇਸ ਮਾਰਕੀਟ ਦੇ ਵਿੱਚ, ਤੁਸੀਂ ਬਹੁਤ ਡਿਟੇਲ ਦੇ ਨਾਲ ਮਾਰਕੀਟ ਨੂੰ ਸਿੰਪਲ ਤਰੀਕੇ ਨਾਲ ਲਰਨ ਕਰਨਾ ਚਾਹੁੰਦੇ ਆ, ਸੋ ਆਲਵੇਜ਼ ਲੁੱਕ ਥਰੂ ਦੋਜ਼. ਹਾਈਪਰਕਿਊਟੀ ਆ ਜੇ ਤੁਸੀਂ ਥੋੜ੍ਹੇ ਜਿਹਾ ਮੀਡੀਅਮ ਲੈਵਲ ਦੇ ਇਨਵੈਸਟਰ ਆ ਜਿੱਥੇ ਤੁਹਾਨੂੰ ਥੋੜ੍ਹੀ ਨੌਲੇਜ ਹੋ ਗਈ ਆ, ਹੁਣ ਰੈਂਕਿੰਗ ਵਗੈਰਾ ਪਤਾ ਲੱਗ ਗਈ, ਸ਼ੇਅਰਾਂ ਦੀ ਰੈਂਕਿੰਗ ਕਿੱਦਾਂ ਹੁੰਦੀ ਆ, ਕ੍ਰਿਪਟੋ ਦੀ ਰੈਂਕਿੰਗ ਕਿੱਦਾਂ ਹੁੰਦੀ ਆ, then you can go to hyperquity as well. It does help you social media score, demand score, buy rating score. So ਉਹਦੇ ਤੇ ਤੁਹਾਨੂੰ ਸਾਰੀ ਜਿਹੜੀ ਸਕੋਰਿੰਗ ਐਨਾਲਿਸਟ ਦੀ ਪਤਾ ਲੱਗਦੀ ਆ. ਕ੍ਰੋ ਮੈਂ ਪਤਾ ਨਹੀਂ ਕਿੰਨੀ ਵਾਰ ਕਿਹਾ ਕਿ ਚੁੱਕ ਲਓ ਕ੍ਰੋ ਤਾਂ it gives you profit. I hope you guys take profit as well. ਇਹ ਨਹੀਂ ਹੁਣ ਕ੍ਰੋ ਮੈਂ ਜਿੰਨੀ ਵਾਰ ਵੀ ਤੁਹਾਨੂੰ ਦੱਸਿਆ every time ਕ੍ਰੋ returns more than last time ਜਦੋਂ ਮੈਂ ਤੁਹਾਨੂੰ ਕਿਹਾ ਸੀ ਕ੍ਰੋ is a good chance it return 20%. ਉਦੋਂ 2-3 ਦਿਨ ਦੇ ਵਿੱਚ ਤੁਹਾਨੂੰ ਕਿਤੇ ਵੀ 20% ਇਨਕਮ ਇਨਕਰੀਜ਼ ਨਹੀਂ ਹੋ ਸਕਦੀ. ਐਂਡ ਜਦੋਂ ਪਹਿਲਾਂ ਵੀ ਮੈਂ ਕ੍ਰੋ ਦੱਸਿਆ ਸੀਗਾ ਉਦੋਂ ਬਾਅਦ ਤੋਂ ਲੈ ਕੇ ਅੱਜ ਤੱਕ I think it increased over 200%, 200 ਤੋਂ 300% ਇਨਕਰੀਜ਼ ਹੋਇਆ ਕ੍ਰੋ ਦੇ ਵਿੱਚ originally. The Crow is good one and it's gonna come back up, and it's on dip as well anyway now. Phantom is a good one for long term. Yeah, it definitely is. It's in my portfolio. Property market forecast. To be honest, मैं property market जो नहीं हैगा. I don't invest in properties. मेरा एक good friend है अमरजीत. I don't remember his ID. I don't know ਜੇ ਕਿਸੇ ਮੁੰਡੇ ਨੂੰ ਜਾਣਦੇ ਆ ਇੱਥੇ ਪਤਾ ਆ ਕਿ ਅਮਰਜੀਤ ਦੀ ID ਕੀ ਆ. You can follow him. He is very good in properties and he guide people as well about houses and everything. And you can follow him for the property. ਪਰ ਮੈਂ property ਦੇ ਬਾਰੇ ਮੈਨੂੰ ਕੋਈ knowledge ਨਹੀਂ. ਜਿੱਥੇ ਤੱਕ ਮੈਨੂੰ ਇਹ ਆ, yeah, as an investor, the only thing I know is I will invest in property companies because there's more demand of houses in the UK and the house prices, the equities are increasing. So there are more profits per house comparing to 5-10 years these manufacturers making now. So ਇਹਦੇ ਕਰਕੇ ਜਿਹੜੀਆਂ ਕੰਪਨੀਆਂ ਘਰ ਬਣਾਉਂਦੀਆਂ ਆ ਜਾਂ ਇੱਦਾਂ ਦੇ ਕੰਮ ਕਰਦੀਆਂ ਆ, it's a good investment scenario. Well, I don't know now, but I invested it when we had a big dip, when we had a lockdown dip. ਮੈਂ ਉਦੋਂ ਇਨਵੈਸਟ ਕੀਤਾ ਸੀ ਇਹਨਾਂ ਸਟਾਕਸ ਦੇ ਵਿੱਚ. Then I had a really good run after that. Most of my property stocks are 300%, 400% like that. ਫੋਰੈਕਸ ਟ੍ਰੇਡਿੰਗ ਕਿੱਦਾਂ ਸਟਾਰਟ ਕਰ ਸਕਦੇ ਆ ਲਵਦੀਪ? ਇੱਕ ਤਾਂ ਮੈਂ ਵੀਡੀਓ ਬਣਾਈਆਂ ਹੋਈਆਂ ਆ ਥੋੜ੍ਹੀ ਜਿਹੀਆਂ ਹੈ ਨਾ. ਇਫ ਯੂ ਗੋ ਔਨ ਮਾਈ YouTube ਚੈਨਲ ਦੇ ਉੱਤੇ ਮੈਂ ਇੱਕ ਸੀਰੀਜ਼ ਬਣਾਈ ਹੋਈ ਆ ਕਿ ਹਾਊ ਟੂ ਸਟਾਰਟ ਟ੍ਰੇਡਿੰਗ, ਕਿੱਦਾਂ ਕਿਹੜੇ ਸੌਫਟਵੇਅਰ ਚਾਹੀਦੇ ਹੁੰਦੇ ਆ, ਐਂਡ ਟਾਈਮ ਟੂ ਟਾਈਮ ਆਈ ਡੂ ਪੁੱਟ ਦ ਵੀਡੀਓਜ਼ ਔਨ. ਆਈ ਨੋ ਦੇ ਨੋ ਵੈਰੀ ਆਰਗਨਾਈਜ਼ਡ,
ਪਰ ਮੈਂ ਜਿਹੜੀਆਂ ਟ੍ਰੇਨਿੰਗ ਵਾਲੀ ਵੀਡੀਓ ਮੈਂ ਇੱਕ ਪਲੇਲਿਸਟ ਬਣਾਈ ਹੋਈ ਆ, ਤੁਸੀਂ ਉਹ ਜਾ ਕੇ ਉਹ ਸਾਰੀਆਂ ਵੀਡੀਓਜ਼ ਦੇਖ ਸਕਦੇ ਆ, ਤੁਹਾਨੂੰ ਯੂ ਵਿਲ ਗੈਟ ਗੁੱਡ ਨੌਲੇਜ ਅਬਾਊਟ ਟ੍ਰੇਡਿੰਗ। ਤੇ ਬਾਕੀ ਯੂ ਹੈਵ ਟੂ ਹੈਵ ਅ ਬ੍ਰੋਕਰ ਟ੍ਰੇਡਿੰਗ ਦੇ ਲਈ। ਸੋ ਇਫ ਯੂ ਵਾਂਟ ਬ੍ਰੋਕਰ ਯੂ ਕੈਨ ਗੋ ਟੂ tandadigrade.com, ਮੇਰੀ ਵੈਬਸਾਈਟ ਦੇ ਉੱਤੇ ਜਾ ਕੇ ਉਹਦੇ ਤੇ ਟੌਪ ਦੇ ਉੱਤੇ ਲਿੰਕ ਆ ਰਜਿਸਟਰ ਫॉर ਬ੍ਰੋਕਰ, ਤੇ ਉੱਥੋਂ ਤੁਹਾਨੂੰ ਤੁਸੀਂ ਫਿਰ ਉਹ ਬ੍ਰੋਕਰ ਦੇ ਨਾਲ ਲਿੰਕ ਕਰ ਸਕਦੇ ਹੋ। ਇਸ ਤੋਂ ਬ੍ਰੋਕਰ ਜਿਹੜਾ ਮੈਂ ਬ੍ਰੋਕਰ ਯੂਜ਼ ਕਰਦਾ ਹਾਂ ਨਾ, ਸੋ I can't recommend. Normally people do ask ਕਿ oh if I know any other broker, because ਮੈਂ ਕਦੀ ਕੋਈ ਟ੍ਰੇਡਿੰਗ ਕੀਤੀ ਨਹੀਂ। I only know Trade 212, ਪਰ Trade 212 ਨਵੇਂ ਕਸਟਮਰ ਲੈਂਦੇ ਨਹੀਂ ਹੈਗੇ ਹੁਣ, so this is why I just ਕਹਿੰਦੇ ਹੁੰਦੇ ਕੀ ਸਕਦੇ ਹੁੰਦੇ ਉਹਨੂੰ, I don't know anything other than legacy. And the big thing about legacy is they don't do this interest, extra fees and all them sort of things. ਜਿਹੜੀ ਵੀ ਮਰਜ਼ੀ ਕੰਪਨੀ ਚਲ ਜਾਓ, they charge you interest, overnight charges, you know, only thing legacy charge is spread. ਐਂਡ ਉਸ ਤੋਂ ਇਲਾਵਾ ਆਈ ਥਿੰਕ ਸਟਾਕਸ ਦੇ ਵਿੱਚ ਉਹਨਾਂ ਦੀ ਥੋੜ੍ਹੀ ਜਿਹੀ ਫੀਸ ਹੈਗੀ ਹੈ ਜੇ ਤੁਸੀਂ ਸਟਾਕ ਬਾਏ ਕਰਦੇ ਆ, ਐਂਡ ਅਦਰ ਦੈਨ ਦੈਟ ਆਈ ਨੈਵਰ ਸੀਨ ਐਨੀ ਫੀਸ ਯੂ ਨੋ ਕਮਿੰਗ ਫਰੋਮ ਦੈਮ। Bank of America definitely a good buy because ਇਹਨਾਂ ਦੀ earnings ਵੀ ਆਉਣੀਆਂ ਹੁਣ ਛੇਤੀ। I don't know what date they coming, ਪਰ ਇਸ ਵੀਕ ਕਾਫੀ ਬੈਂਕਾਂ ਦੀ earnings ਆਉਣੀਆਂ। and I would say to you guys again and again, ਇਹ ਸਾਲ ਜਿਹੜਾ ਆ ਇਹ ਬੈਂਕਾਂ ਦਾ ਸਾਲ ਹੋਣਾ। bear in mind Lloyds ਦੇ ਸ਼ੇਅਰ ਹਲੇ ਵੀ 50 ਸੈਂਟ ਦੇ ਆ। ਮੈਂ ਉਦੋਂ ਰਿਕਮੈਂਡ ਕੀਤੇ ਸੀ ਜਦੋਂ ਇਹ 30 ਸੈਂਟ ਦੇ ਹੁੰਦੇ ਸੀ Lloyds ਦੇ ਸ਼ੇਅਰ, so they are on 50 cent now। ਮੇਰੇ ਹਿਸਾਬ ਨਾਲ ਇਸ ਸਾਲ Lloyds ਦੇ ਸ਼ੇਅਰ ਡਬਲ ਤੋਂ ਵੀ ਜ਼ਿਆਦਾ ਜਾਣੇ ਚਾਹੀਦੇ ਆ। ਮੈਟਰੋ ਬੈਂਕ ਦੇ ਸ਼ੇਅਰ $1 ਦੇ ਅਰਾਊਂਡ ਆ, £1 ਦੇ ਅਰਾਊਂਡ ਆ, ਸੋ ਦੇ ਰੀਅਲੀ ਗੁੱਡ ਐਜ਼ ਵੈਲ। ਸੋ ਤੁਹਾਨੂੰ ਇਹ ਚੀਜ਼ ਬਹੁਤ ਧਿਆਨ ਨਾਲ ਦੇਖਣੀ ਪੈਣੀ ਆ ਕਿ ਜਿਹੜੀਆਂ ਬੈਂਕਾਂ ਆ ਉਹਨਾਂ ਦੇ ਵਿੱਚ ਕਿੱਦਾਂ ਇਨਵੈਸਟ ਕਰਨਾ, ਐਂਡ ਬੈਂਕਸ ਵਿਲ ਡੂ ਵੈਲ ਦਿਸ ਈਅਰ। ਬ੍ਰਦਰ ਹੁਣ ਇਹ ਤਾਂ ਮੈਨੂੰ ਪਤਾ ਨਹੀਂ ਕਿ ਤੁਹਾਨੂੰ ਕਿਉਂ ਡਾਊਨ ਲੱਗ ਰਿਹਾ ਕ੍ਰਿਪਟੋ ਦਾ ਫਿਊਚਰ। ਅਸੀਂ ਤਾਂ ਪੈਸੇ ਬਣਾਈਦੇ ਆ ਕ੍ਰਿਪਟੋ ਦੇ ਨਾਲ, ਥੱਲੇ ਆਉਂਦੀ ਆ ਤਾਂ ਵੀ ਪੈਸੇ ਬਣਾਈਦੇ ਆ, ਉੱਪਰ ਜਾਂਦੀ ਆ ਤਾਂ ਵੀ ਪੈਸੇ ਬਣਾਈਦੇ ਆ, ਸਾਨੂੰ ਇਸ ਚੀਜ਼ ਦਾ ਕੋਈ ਨਹੀਂ। BP ਹੈਜ਼ ਚੇਂਜ ਇਸ ਬਿਜ਼ਨਸ ਹੈ ਨਾ। BP ਦੇ ਸ਼ੇਅਰ ਨਾਲ ਕਾਫੀ ਹਿੱਟ ਭੇਜਿਆ, ਪਰ ਲੌਂਗ ਟਰਮ BP ਦੇ ਸ਼ੇਅਰ ਗੁੱਡ ਹੋਣਗੇ। ਇੱਕ ਤਾਂ ਸਸਤੇ ਆ BP ਦੇ ਸ਼ੇਅਰ ਐਨੀਵੇ, ਇਟਸ ਨੋਟ ਵੈਰੀ ਐਕਸਪੈਂਸਿਵ। ਦੂਜਾ ਇਹ ਜਿਹੜਾ ਆਪਣਾ ਬਿਜ਼ਨਸ ਆ ਇਹ ਰੀਨਿਊਏਬਲ ਐਨਰਜੀ ਜਿੱਦਾਂ ਨੈਚੁਰਲ ਸੋਰਸਿਸ ਦੇ ਵੱਲ ਜ਼ਿਆਦਾ ਇਨਵੈਸਟ ਕਰਨਾ ਚਾਹੁੰਦੇ ਆ ਹੁਣ, ਸੋ ਦੇ ਕਮਿੰਗ ਆਊਟ ਫਰੋਮ ਆਇਲ ਐਂਡ ਆਲ ਦੈਟ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਰੋਟੇਸ਼ਨ ਹੋਣੀ ਆ, ਜਿਹੜੀ ਇਨਕਮ ਦੀ ਹੋਣੀ ਆ, ਜਾਂ ਜਿਹੜੀ ਇਹਨਾਂ ਦਾ ਬਿਜ਼ਨਸ ਪ੍ਰੋਡਕਟਿਵਿਟੀ ਹੋਣੀ ਆ, ਇਟਸ ਗੋਨਾ ਅਫੈਕਟ ਕੁਆਇਟ ਅ ਲੋਟ BP ਫॉर ਲੌਂਗ ਟਰਮ। ਪਰ ਐਟ ਦ ਮੋਮੈਂਟ BP ਇਜ਼ ਡੂਇੰਗ ਰੀਅਲੀ ਵੈਲ, and I can't stress enough to buy things like that because it's saste share, yeah, you can buy, and this is a good company as well. BP, one of the best companies in the world, so it's always good to invest in these kind of companies, definitely, but think about long term. Tesla will be back again, obviously. I don't know what happened today. I don't know what's the Tesla stock is today. Tesla ਅੱਜ ਐਕਚੁਅਲੀ ਮੈਂ ਘਰ ਇੰਟਰਨੈਟ ਲਵਾਉਂਦਾ ਸੀਗਾ, ਐਂਡ ਇਟਸ ਮਾਈ ਡਾਟਰਸ ਬਰਥਡੇ ਟਮਾਰੋ, ਅਤੇ ਉਹ ਮੈਂ ਥੋੜ੍ਹੀਆਂ ਤਿਆਰੀ ਤੁਰੀ ਕਰਦਾ ਸੀ। ਯਾਰ ਟੈਸਲਾ ਬੀਨ ਡੂਇੰਗ ਵੈਲ, ਸੋ 1058 ਤੇ ਆ ਜਦੋਂ ਖਤਮ ਹੋਈ ਆ ਮਾਰਕੀਟ। ਹੁਣ ਐਟ ਦਾ ਮੂਮੈਂਟ 1063 ਤੇ ਆ, ਸੋ ਟੈਸਲਾ ਇਜ਼ ਗਰੋਇੰਗ ਆਫਟਰ ਈਵਨ ਕਲੋਜ਼ਿੰਗ ਦਾ ਮਾਰਕੀਟ ਐਜ਼ ਵੈਲ, ਸੋ ਟੈਸਲਾ ਡੂਇੰਗ ਵੈਲ। ਟੈਸਲਾ ਦਾ ਮੇਰਾ ਜਿਹੜਾ ਐਕਚੁਅਲੀ ਮੈਂ ਤੁਹਾਨੂੰ ਆਪਣਾ ਪਰਸਨਲ ਟਾਰਗੇਟ ਦੱਸਦਾ ਆ। ਜਦੋਂ ਮੈਂ ਤੁਹਾਨੂੰ ਲਾਸਟ ਟਾਈਮ ਦੱਸਿਆ ਸੀ ਕਿ ਮੇਰਾ ਪਰਸਨਲ ਟਾਰਗੇਟ 1200 ਆ, ਸੋ ਟੈਸਲਾ ਰੀਚ ਟੂ 1200 ਐਂਡ ਦੈਨ ਇਟ ਰੀਚ ਟਵਾਈਸ ਟੂ 1200। ਹੁਣ ਡਾਊਨ ਆ ਗਈ 1000, ਪਰ ਹੁਣ ਮੇਰਾ ਜਿਹੜਾ ਟਾਰਗੇਟ ਹੈ $1500 ਹੈ ਟੈਸਲਾ ਦਾ ਨੈਕਸਟ। ਸੋ ਦਿਸ ਇਜ਼ ਵਾਟ ਆਈ ਵਿਲ ਬੀ ਟਾਰਗੇਟਿੰਗ। ਜਦੋਂ ਵੀ ਰੀਚ ਕਰੂਗਾ ਆਈ ਡੋਂਟ ਕੇਅਰ। I have invested a lot in Tesla already, ਤੇ ਜਿਹੜਾ ਟੈਂਪਰੇਰੀ ਵੀ ਮੈਂ ਇਨਵੈਸਟ ਕਰਦਾ ਆ ਸਟਾਕ ਟ੍ਰੇਡਿੰਗ ਦੇ ਲਈ, ਸਟਿਲ ਇਨਵੈਸਟ। ਪਰ ਮੇਰੇ ਜਿਹੜੇ ਇਹ ਸਟਾਕ ਵਿੰਡੋਜ਼ ਹੁੰਦੀਆਂ ਜਾਂ ਸਟਾਕ ਇਨਵੈਸਟਮੈਂਟ ਹੁੰਦੀ ਆ ਸਟਿਲ ਲੌਂਗ ਟਰਮ ਹੁੰਦੀਆਂ, ਜਾਂ ਜਦੋਂ ਅਰਨਿੰਗਸ ਆਉਂਦੀਆਂ ਆ ਦੈਨ ਆਈ ਓਪਨ ਡਿਫਰੈਂਟ ਟ੍ਰੇਡਸ ਫॉर ਅਰਨਿੰਗਸ। Australian banks, I don't know why you want to target Australian banks, because Australia is not a good country, especially when it comes to businesses, especially when it comes to growth. You know, the things they offer. ਆਸਟ੍ਰੇਲੀਆ ਦੇ ਕੋਲ ਨੈਚੁਰਲ ਸੋਰਸਿਸ ਜ਼ਿਆਦਾ ਜਿਹੜੇ ਚੀਪ ਹੁੰਦੇ ਆ,
So Australia is not like a rich country in terms of even though the dollar ਦੀ value ਬਹੁਤ ਹੈ, ਪਰ comparing to UK, comparing to America ਜਾਂ Europe, Australia is not at that level. So look towards the European banks, mainly look towards American banks. American banks are big, massive, massive banks they are. I have no idea what Nari stock is. Pfizer ਆਪਾਂ ਗੱਲ ਕਰ ਚੁੱਕੇ ਹਾਂ. Every time dip comes by it. You know, Pfizer always been doing good. Every time dipped, I bought it and then it gives me profit. 5-10%, 20% profit ਚੁੱਕੋ and that's it, ਨਿਕਲ ਜਾਓ. ਕ੍ਰਿਪਟੋ ਟ੍ਰੇਡਿੰਗ ਕਿਵੇਂ ਹੁੰਦੀ ਹੈ? ਕ੍ਰਿਪਟੋ ਦੀ ਟ੍ਰੇਡਿੰਗ ਬ੍ਰਦਰ, ਜਿਹੜਾ ਤੁਸੀਂ ਸਾਡੇ ਨਾਲ ਟ੍ਰੇਡਿੰਗ ਕਰਦੇ ਆ ਲੈਗਸੀ ਐਫਐਕਸ ਦੇ ਵਿੱਚ, ਯੂ ਕੈਨ ਡੂ 4 ਕ੍ਰਿਪਟੋ ਟ੍ਰੇਡ ਦੇयर. ਯੂ ਕੈਨ ਡੂ ਬਿਟਕੋਇਨ, ਇਥੀਰੀਅਮ, ਲਾਈਟਕੋਇਨ, XRP. I don't know if we can do any other crypto. I need to ask Martin. ਤੇ ਪਰ ਮੈਂ ਇਹ 4 ਯੂਜ਼ ਕਰਦਾ ਹੁੰਦਾ ਜ਼ਿਆਦਾ. ਲਾਈਟਕੋਇਨ ਆਈ ਡੋਂਟ ਯੂਜ਼ ਇਟ ਐਨੀਮੋਰ. ਸੋ ਲਾਈਟਕੋਇਨ ਈਵਨ ਜਿਹੜਾ ਮੇਰਾ ਪੋਰਟਫੋਲੀਓ ਵੀ ਆ, ਉਹ ਵੀ ਮੈਂ ਥੋੜਾ ਵੇਟ ਕਰਦਾ ਜਦੋਂ ਥੋੜਾ ਲਾਈਟਕੋਇਨ ਦੇ ਵਿੱਚ ਇਨਕਰੀਜ਼ ਆ ਗਿਆ, ਆਮ ਗੋਣਾ ਸੈਲ ਆਲ ਦੈਟ ਪੋਰਟਫੋਲੀਓ ਐਜ਼ ਵੈਲ. BT, no. BT, no. Yeah, for short term, ਜੇ ਉਹਦੇ ਚ ਡਿਪ ਆਈ ਹੋਇਆ, ਮੈਂ BT ਦੇ ਸ਼ੇਅਰ ਦੇਖੇ ਨਹੀਂ ਹੁਣ ਲੌਂਗ ਟਰਮ ਦੇ. ਲੈਟ ਮੀ ਸੀ ਐਕਚੁਅਲੀ. ਪਰ BT ਦਾ ਜਿਹੜਾ ਥੋੜਾ ਫਿਊਚਰ ਹੈ ਡਗਮਗਾ ਰਿਹਾ ਆ. 177, 175. Like last 6 months, if you compare kariye BT nu, te 5% down ya. Year to date, it's only had offered 2.9% growth. BT it's not really good stock for a good growth. Yeah, there's a short term ਜਦੋਂ BT ਦੀ ਕੋਈ projects ਆਉਣ ਵਾਲੇ ਹੁੰਦੇ ਜਾਂ ਕੋਈ ਇਹਨਾਂ ਦੀ ਕੋਈ ਨਵੀਂ news launch ਹੁੰਦੀ ਆ, then it quickly buy it and quickly sell it after making the profit. Wish obviously ਇੱਕ ਤਾਂ ਇਹਨਾਂ ਦਾ ਮੈਨੂੰ ਹੁਣ ਪਤਾ ਨਹੀਂ ਕਿ ਵਿਸ਼ ਦਾ ਨਵਾਂ CEO ਅਪੁਆਇੰਟ ਹੋ ਗਿਆ ਕਿ ਨਹੀਂ. ਲੈਟ ਮੀ ਸੀ. Peter Schwalwski, Wish CEO. ਸੋ ਹਲੇ ਵੀ ਉਹੀ ਪੁਰਾਣਾ ਹੀ CEO ਆ. ਵਿਸ਼ ਤਾਂ ਹਲੇ ਵੀ ਆਉਂਦਾ. ਸੋ ਵਿਸ਼ ਨੇ ਹਲੇ ਵੀ ਅਪੁਆਇੰਟ ਨਹੀਂ ਕੀਤਾ ਨਵਾਂ CEO ਆਫਟਰ ਸੈਕਿੰਗ ਹਿਮ. ਸੋ ਇਹ ਵੇਟ ਕਰਨੀ ਪੈਣੀ ਹੈ ਕਿ ਜਦੋਂ ਵਿਸ਼ ਨਵਾਂ CEO ਅਨਾਊਂਸ ਕਰੂਗੇ, ਨਵੀਂ ਟੀਮ ਅਨਾਊਂਸ ਕਰੂਗੇ, ਇਟ ਵਿਲ ਗੈਟ ਅ ਗੁੱਡ ਜੰਪ, ਯੂ ਨੋ. It's not whenever you try to short, brother. It's about ਜੇ ਤੁਸੀਂ ਮੈਂ ਕਈ ਵਾਰ ਸਿਗਨਲ ਭੇਜਦਾ ਹੁੰਦਾ, ਮੈਂ ਤੁਹਾਨੂੰ 2 ਤਰੀਕੇ ਨਾਲ ਚੀਜ਼ ਦੱਸ ਦਿੰਦਾ, ਜਾਂ ਤਾਂ ਬਾਏ ਕਰਨੀ ਹੈ ਜਾਂ ਤਾਂ ਸੈਲ ਕਰਨੀ ਆ. ਜੇ ਉਹਦੇ ਚ ਪ੍ਰਾਈਸ ਟਾਰਗੇਟ ਹੁੰਦਾ ਆ ਕਿ ਜੇ ਇਹ ਪ੍ਰਾਈਸ ਟਾਰਗੇਟ ਮੀਟ ਕਰ ਗਿਆ ਦੈਨ ਯੂ ਸੈਲਿੰਗ ਇਟ, ਜੇ ਆਹ ਪ੍ਰਾਈਸ ਟਾਰਗੇਟ ਮੀਟ ਕਰ ਗਿਆ ਦੈਨ ਯੂ ਬਾਇੰਗ ਇਟ. ਸੋ ਇਹ ਕ੍ਰਿਪਟੋ ਜਾਂ ਸਟਾਕ ਦੋਨੋਂ ਹੀ ਸੇਮ ਤਰੀਕੇ ਦੇ ਨਾਲ ਬਿਹੇਵ ਕਰਦੇ ਵੈਨ ਇਟ ਕਮਸ ਟੂ ਚਾਰਟ. ਪਰ ਇਹ ਨਹੀਂ ਕਿ ਤੁਸੀਂ ਜਦੋਂ ਤੁਸੀਂ ਸੋਚਿਆ ਜਾਏ ਕਿੱਦਾਂ, ਯੂ ਹੈਵ ਟੂ ਲੁੱਕ ਐਟ ਸੋ ਮੈਨੀ ਸਿਨੈਰੀਓਜ਼ ਅਰਾਊਂਡ ਦੈਟ ਕੋਇਨ ਔਰ ਅਰਾਊਂਡ ਦੈਟ ਸਟਾਕ ਕਿ ਕਿੱਦਾਂ ਬਿਹੇਵ ਕਰਨਾ ਆ. ਠੀਕ ਹੈ. ਸੋ ਇਹ ਬਹੁਤ ਬਹੁਤ ਜ਼ਰੂਰੀ ਹੁੰਦਾ ਆ ਇਹਨਾਂ ਸਿਗਨਲਸ ਨੂੰ ਪੜ੍ਹਨਾ. ਮੇਬੀ ਇਟਸ ਗੁੱਡ ਟੂ ਬੀ ਇਨ 2-3 ਡਿਫਰੈਂਟ ਗਰੁੱਪਸ ਐਂਡ ਲੁੱਕ ਫॉर ਦ ਕਾਮਨ ਸਿਗਨਲਸ. ਜਿਹੜੇ ਕਾਮਨ ਸਿਗਨਲ ਆਉਂਦੇ ਆ ਡਿਫਰੈਂਟ ਗਰੁੱਪਸ ਦੇ ਵਿੱਚ, ਟੈਲੀਗ੍ਰਾਮਸ ਦੇ ਵਿੱਚ. Palantir is definitely good one. I know it's Palantir been dipped and ਮੈਂ ਹੁਣ ਅੱਜ ਸੋਚਦਾ ਸੀ ਬਾਏ ਕਰਨ ਨੂੰ. ਹੋਰ ਮੈਨੂੰ ਪਤਾ ਨਹੀਂ ਅੱਜ Palantir ਦੀ ਪ੍ਰਾਈਸ ਕੀ ਆ, ਪਰ ਮੈਂ ਬਾਏ ਨਹੀਂ ਕੀਤੇ. ਇੱਕ Palantir ਦੇ ਸ਼ੇਅਰ ਹੀ ਰਹਿ ਗਏ ਮੇਰੇ ਅੱਜ ਬਾਏ ਕਰਨ ਨੂੰ. Yeah, Palantir shares are 1650. Trust me, I will buy loads of these. I can't buy them now, but I will buy it as soon as market open tomorrow. ADA Dodge ਆਪਾਂ ਗੱਲ ਕਰ ਹਟੇ ਹਾਂ. ADA is at good buy level. Dodge obviously is good buy level as well. ਪਰ ਜਦੋਂ ਹੁਣ ਤੁਸੀਂ Dodge ਜਾਂ 2 ਤਰੀਕੇ ਨਾਲ ਤੁਸੀਂ ਇਹਨਾਂ ਦੇ ਵਿੱਚ ਇਨਵੈਸਟ ਕਰਦੇ ਆ, ਸ਼ਾਰਟ ਟਰਮ, ਲੌਂਗ ਟਰਮ. ਲੌਂਗ ਟਰਮ ਜਿਹੜੀਆਂ ਤੁਸੀਂ ਪੋਜੀਸ਼ਨਸ ਪੁਰਾਣੀਆਂ ਪਹਿਲੀਆਂ ਪ੍ਰਾਈਜ਼ਾਂ ਤੇ ਬਾਏ ਕੀਤੀਆਂ. ਸ਼ਾਰਟ ਟਰਮ ਆ ਜਦੋਂ ਇੱਦਾਂ ਦੀ ਡਿਪ ਆਉਂਦੀ ਆ ਤੁਸੀਂ ਉਹਨੂੰ ਬਾਏ ਕਰਦੇ ਆ, ਦੈਨ ਯੂ ਮੇਕ 15-20-25% ਆਊਟ ਆਫ ਇਟ. ਮੇਬੀ Dodge ਜਿਹੜਾ ਹੈ ਤਾਂ 50% 70% ਆਲਰੇਡੀ ਦੇ ਦਿੰਦਾ ਆ ਐਵਰੇਜ growth. So you buy it and you sell it and make the profit and wait for the next dip.
again. Shiba is resisting, so it's on a support line now. So Shiba will be back up as well. Same like other crypto. So that's what I'm expecting. IAG good, KLM is good, definitely. Obviously, travel stock, yeah, long term they might want make profit, good profit in like next couple of years, but a long term delay stock ਵਧੀਆ good, yeah. Hive is good, Scales is good, definitely. OCGN is good buying level, but OCGN only grow when it gets some permission. So OCGN is a high risk stock. Anji, thank you. She is fine. She is fine. Thank you. Xpeng is a good one as well. Infinity is a good. Profit taking, I haven't seen the skills charts, so maybe I need to look at the chart, then I can tell you. But you always look at ki oda current level ki hai. So mere ko SK LZ the stock jehda hai long term stock hai. I don't do trading. I think I short today CRM ਮੈਂ ਸ਼ਾਰਟ ਕੀਤਾ ਸੀ, ਮੈਂ ਸਵੇਰੇ ਸਿਗਨਲ ਪਾਈ ਸੀ ਅੱਜ ਗਰੁੱਪ ਦੇ ਵਿੱਚ ਕਿ ਆਹ ਸਟਾਕ ਆ ਇਸ ਲੈਵਲ ਤੇ ਪਹੁੰਚਦਾ ਤਾਂ ਸ਼ਾਰਟ ਕਰਨਾ ਆ, ਇਸ ਲੈਵਲ ਤੇ ਪਹੁੰਚਦਾ ਤਾਂ ਬਾਏ ਕਰਨਾ ਆ. ਸੋ ਮੋਸਟ ਆਫ them was short all today. Yeah, he's scam, definitely. That's what you're doing here, isn't it? Newbies they like obviously newbies like ADA is the good one at the moment. XRP is the good one at the moment. Dodge is good. Shiba Inu is good. You know, saste coin yeah, cheap coin and that gives you good return quickly as well. Brother, ਸਾਡੀ ਸ਼ਕਲ ਦੇਖ, ਅਸੀਂ ਲੁੱਕ ਕੇ ਨਕਲੀ ਫੋਟੋਆਂ ਲਾ ਕੇ ਅਸੀਂ ਲੋਕਾਂ ਨੂੰ ਟੌਕਸਿਕ ਨਹੀਂ ਸਪਰੈਡ ਕਰਦੇ. ਸੋ ਤੁਹਾਡੇ ਵਰਗੇ ਪਤਾ ਨਹੀਂ ਮਾਪੇ ਜੰਮ ਕੇ ਛੱਡ ਦਿੰਦੇ ਆ ਸੜਕਾਂ ਦੇ ਉੱਤੇ, ਫਿਰ ਤੁਸੀਂ ਜਾ ਕੇ ਲੋਕਾਂ ਨੂੰ ਤੰਗ ਕਰਦੇ ਆ. ਸੋ ਪਹਿਲਾਂ ਆਪਣੀ ਸ਼ਕਲਾਂ ਲਿਆਓ, ਲੋਕਾਂ ਨੇ ਛਾਤੀ ਚੌੜੀ ਕਰਕੇ ਲੋਕਾਂ ਦੇ ਮੂਹਰੇ ਖੜੇ ਹੋ ਕੇ ਗੱਲ ਕਰੀਦੀ ਹੁੰਦੀ ਆ, ਪੈਠ ਪਿੱਛੇ ਤਾਂ ਕੁੱਤੇ ਭੌਂਕਦੇ ਹੁੰਦੇ ਆ. ਓ ਗॉड, ਆਹ ਤਾਂ ਇਦਾਂ ਜਿੱਦਾਂ ਕਿਤੇ ਇੱਕ ਬੰਦੇ ਦੇ ਕੁੱਤੇ ਦਾ ਸਪਰਮ ਛੱਡਿਆ ਹੁੰਦਾ. ਹਾਂਜੀ, I will try to post it on YouTube. I got Wi-Fi now, so I can, yeah. ਉਹ ਪਹਿਲਾਂ ਆਪਣੀ ਸ਼ਕਲ ਦਾ ਦਿਖਾ, ਸਾਇਆ ਤੂੰ ਬੰਦੇ ਦਾ ਪੁੱਤ ਹੈਗਾ ਵੀ ਆ ਕਿ ਨਹੀਂ ਹੈਗਾ, ਦੇਖੀਏ ਤੈਨੂੰ. ਏਦਾਂ ਦਾ ਕੁੱਤੇ ਬਹੁਤ ਭੌਂਕਦੇ ਹੁੰਦੇ ਆ, ਅਸੀਂ ਤਾਂ ਚੁੱਕ ਕੇ ਰੋੜਾ ਮਾਰੀਦਾ. I did post the last ones, definitely. I did post it on YouTube. ਜੇ ਉਹ 1 ਘੰਟੇ ਤੋਂ ਜ਼ਿਆਦਾ ਲਾਈਵ ਹੁੰਦਾ then I can't. ਤੇ 1 ਘੰਟੇ ਤੋਂ ਘੱਟ ਹੁੰਦੀ ਆ then I do post it, definitely. UMA I have no idea, to be honest. ਮੈਂ ਤੁਹਾਨੂੰ ਦੱਸਦਾ ਨਾ ਬਾਰ-ਬਾਰ ਜਿਹੜੀਆਂ ਵੈਬਸਾਈਟਸ ਨੇ, ਜੇ ਤੁਸੀਂ ਕ੍ਰਿਪਟੋ ਦੇ ਬਾਰੇ ਕੁਝ ਪੜ੍ਹਨਾ ਆ ਜਾਂ ਸਿੱਖਣਾ ਆ, ਯੂ ਗੋ ਔਨ coinmarketcap.com. ਤੇ ਜੇ ਤੁਸੀਂ ਸਟਾਕ ਦੇ ਬਾਰੇ ਕੁਝ ਦੇਖਣਾ ਆ, go on finviz.com. So that's what these are the two websites to check the stock and coins. ਮੈਨੂੰ ਹਰ ਇੱਕ ਸਟਾਕ ਹਰ ਇੱਕ coin ਬਾਰੇ ਨਹੀਂ ਪਤਾ ਹੁੰਦਾ, because I don't investment in every I don't do investments in every stock or every crypto. ਤੇ ਨਾ ਹੀ ਮੈਂ ਆਪਣਾ ਟਾਈਮ ਇੰਨਾ ਵੇਸਟ ਕਰਦਾ ਹੁੰਦਾ. ਜਿਹੜੀ ਚੀਜ਼ ਮੈਨੂੰ ਇੰਟਰਸਟ ਨਹੀਂ, I don't read about it much.
ਸਮਟਾਈਮ I heard things, ਸਮਟਾਈਮ ਮੈਂ ਦੇਖਦਾ ਹੁੰਦਾ ਆ। ਓਏ ਬਾਂਦਰਾ ਜਿਹਾ ਸਾਲਿਆ ਦੌੜ ਜਾ ਇੱਥੋਂ, ਨਹੀਂ ਤਾਂ ਸਾਲਿਆ ਇੱਥੋਂ ਵਿੱਚੋਂ ਟਿਕਟੋਕ ਦੇ ਕੱਢ ਕੇ ਹੈ ਨਾ ਤੇਰੇ ਇਹਦੇ ਪੁੱਠਾ ਕਰਕੇ ਟੰਗ ਦੇ ਲੱਗਦੇ ਸਾਲੇ। ਪਹਿਲਾਂ ਆਪਣੀ ਸਾਂਭ ਲਾ ਜਾ ਕੇ। Oh no, just I don't let them go। ਇਹ ਲੋਕੀ ਪਤਾ ਕੀ ਹੁੰਦੇ ਆ, ਜਿਹੜੇ ਇਹ ਲੋਕੀ ਹੁੰਦੇ ਆ ਜਿਹੜੇ ਟੌਕਸਿਕ ਹੁੰਦੇ ਆ, ਇਹ ਕਮਜ਼ੋਰ ਬੰਦਿਆਂ ਨੂੰ ਟਾਰਗੇਟ ਕਰਦੇ ਆ। ਦ ਪ੍ਰੋਬਲਮ ਵਿਦ ਟੌਕਸਿਕ ਪੀਪਲ ਇਜ਼, ਜੇ ਤੁਸੀਂ ਚੁੱਪ ਕਰ ਜਾਂਦੇ ਆ, ਇਹ ਹੋਰ ਜਾ ਕੇ ਕਮਜ਼ੋਰ ਲੋਕਾਂ ਨੂੰ ਟਾਰਗੇਟ ਕਰਦੇ ਆ। ਐਂਡ ਯੂ ਨੋ ਦਿਸ ਵਰਲਡ ਇਜ਼ ਫੁੱਲ ਆਫ ਸੋ ਮੈਨੀ ਇਨੋਸੈਂਟ ਪੀਪਲ ਜਿਹੜੇ ਨੈਗੇਟਿਵ ਜਾਂ ਇੱਦਾਂ ਦੇ ਕਮੈਂਟ ਦੇਖ ਕੇ ਆਪਣੇ ਆਪ ਨੂੰ ਹਾਰਮ ਕਰਦੇ ਆ, ਜਾਂ ਦੇ ਫੀਲ ਡਾਊਨ ਕਿ ਮੈਨੂੰ ਲੋਕੀ ਇੱਦਾਂ ਗੱਲ ਕਹਿੰਦੇ ਆ। ਸੋ ਆਈ ਡੋਂਟ, ਵੈਨ ਦੇ ਕਮ ਟੂ ਮੀ, I just give them a shit back properly, you know। ਇਹਨਾਂ ਲੋਕਾਂ ਨੂੰ ਚਪੇੜ ਦੇ ਨਾਲ ਚਪੇੜ ਦਾ ਜਵਾਬ ਦੇਣਾ ਪੈਂਦਾ ਆ। ਥੈਂਕ ਯੂ ਗੋਤਰਾ ਜੀ। Brother, it's not just Binance or Shiba, it's all crypto market down, yeah। So obviously it's a fake selling pressure ਆ market ਦੇ ਉੱਤੇ at the moment, so it's resisting, ਹੁਣ ਇਹ ਥੋੜੀ support line ਦੇ ਉੱਤੇ ਆਇਆ ਹੋਇਆ ਆ, and it's just circulating back, so it's basically it's getting ready to go back up again। so ਇਹ ਇਸ position ਦੇ ਵਿੱਚ ਹੈ at the moment। ਪਰ ਜਿਹੜੀ ਹੁਣ interest rate ਦੀ ਗੱਲ ਹੋਈ ਸੀ, ਜਾਂ ਜਿਹੜੀ ਅਮਰੀਕਾ ਤੋਂ ਜਿੰਨੀ ਵੀ ਨਿਊਜ਼ ਆਈ ਆ ਕਿ ਉਹਨਾਂ ਨੇ ਜਿਹੜੀ ਗੁੱਡ ਮਨੀ ਆ ਉਹ ਘਟਾ ਲੈਣੀ ਆ। So that's why there's quite a lot of investment get out from the market, ਤੇ ਉਹਦੇ ਨਾਲ ਕਾਫੀ ਮਾਰਕੀਟ ਨੂੰ ਫਰਕ ਪਿਆ, ਸ਼ੇਅਰਾਂ ਨੂੰ ਵੀ ਫਰਕ ਪਿਆ, ਇੰਡੈਕਸਿਸ ਨੂੰ ਵੀ ਫਰਕ ਪਿਆ। ਐਂਡ ਇਟਸ ਵੈਰੀ ਕਾਮਨ ਪ੍ਰੈਕਟਿਸ, ਇਹ 'ਚ ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ। ਆਈ ਥਿੰਕ ਜਦੋਂ ਤੁਸੀਂ ਮੈਨੂੰ ਜਾਣਦੇ ਆ, ਤੁਹਾਨੂੰ ਕਿੰਨੀ ਵਾਰ ਮੈਂ ਪਹਿਲਾਂ ਵੀ ਦੱਸ ਹਟਿਆ ਆ ਕਿ ਜਦੋਂ ਡਿਪ ਹੁੰਦੀ ਆ, you have to, the first thing I always have to remind you people, ਜਦੋਂ ਤੁਸੀਂ ਇਹਨਾਂ ਟਾਈਮਾਂ ਦੇ ਉੱਤੇ ਕੋਈ ਵੀ ਚੀਜ਼ ਬਾਏ ਕਰਦੇ ਤੇ ਸਾਡੇ ਉਹ ਟ੍ਰੇਡ ਜਿਹੜੇ ਆ ਪ੍ਰੋਫਿਟ ਦੇ ਵਿੱਚ ਹੋ ਜਾਂਦੇ ਆ, ਯੂ ਨੈਵਰ ਲੈਟ ਦੋਜ਼ ਟ੍ਰੇਡਸ ਗੋ ਬੈਕ ਇਨ ਰੈਡ, ਠੀਕ ਹੈ। ਜਿਹੜੇ ਜਦੋਂ ਤੁਸੀਂ ਇੱਕ ਵਾਰੀ ਟ੍ਰੇਡ ਤੁਹਾਡਾ ਗ੍ਰੀਨ ਹੋ ਗਿਆ, ਉਹ ਤੁਹਾਡਾ ਟ੍ਰੇਡ ਗ੍ਰੀਨ ਦੇ ਵਿੱਚ ਹੀ ਕਲੋਜ਼ ਹੋਣਾ ਚਾਹੀਦਾ, ਚਾਹੇ ਤੁਹਾਨੂੰ ਸ਼ਾਰਟ ਪ੍ਰੋਫਿਟ ਦੇ ਕੇ ਜਾਵੇ, ਯੂ ਨੈਵਰ ਕਲੋਜ਼ ਦੈਟ ਟ੍ਰੇਡ ਬੈਕ ਇਨ ਰੈਡ। ਦੂਜਾ, ਜਦੋਂ ਤੁਸੀਂ ਉਹ ਟ੍ਰੇਡ ਤੁਹਾਡਾ ਵਾਪਸ ਆਉਂਦਾ ਆ, ਤੁਹਾਡਾ ਟ੍ਰੇਡ ਕਲੋਜ਼ ਹੋ ਗਿਆ ਆ, then don't just buy back again, wait for until the market give you another dip। and ਇਹ ਡਿਪ ਜਿਹੜੀ ਆ ਮਾਰਕੀਟ ਸਾਨੂੰ ਐਵਰੀ ਅਦਰ ਮੰਥ ਸਾਨੂੰ ਬਹੁਤ ਵਧੀਆ ਗੁੱਡ ਡਿਪ ਮਿਲਦੀ ਆ। ਸੋ ਥੋੜਾ ਪੇਸ਼ੈਂਸ ਰੱਖਿਆ ਕਰੋ। ਇਹ ਨਹੀਂ ਹੁੰਦਾ ਕਿ ਜੇ ਇੱਕ ਵਾਰੀ ਤੁਹਾਡਾ ਕੋਈ ਟ੍ਰੇਡ ਕਲੋਜ਼ ਹੋ ਗਿਆ, ਯੂ ਜਸਟ ਕੁਇਕਲੀ ਰਨ ਬੈਕ ਐਂਡ ਬਾਏ ਅਗੇਨ ਬਿਕੋਜ਼ ਤੁਹਾਡਾ ਟ੍ਰੇਡ ਕਲੋਜ਼ ਹੋ ਗਿਆ ਤੇ ਇਹਨੇ ਉੱਪਰ ਨੂੰ ਜਾਣਾ ਆ। ਸੋ ਯੂ ਆਲਵੇਜ਼ ਵੇਟ ਫॉर ਦ ਗੁੱਡ ਡਿਪ and then go for a long ride ਇਹਨਾਂ ਚੀਜ਼ਾਂ ਦੇ ਉੱਤੇ। ਜਿੱਦਾਂ ਇੰਡੈਕਸਿਸ ਹੋ ਗਏ ਆ, I hold indexes for long time। ਮੈਂ ਤਾਂ ਕਈ ਵਾਰ ਕਿੰਨੇ ਮਹੀਨੇ ਇੰਡੈਕਸਿਸ ਹੋਲਡ ਕਰਕੇ ਰੱਖਦਾ ਆ ਆਪਣੇ। ਸੋ ਜਿੰਨਾ ਚਿਰ ਉਹ ਇੰਡੈਕਸਿਸ ਆਪਣੇ ਆਪ ਬੰਦ ਨਹੀਂ ਹੋ ਜਾਂਦੇ, I don't close that, I never close my trade manually। ਮੇਰੇ ਕੋਲ ਜਿਹੜਾ ਟ੍ਰਾਇਲਿੰਗ ਸਟਾਪ ਲੋਸ ਆ ਮੈਂ ਇਹਨੂੰ ਯੂਜ਼ ਕਰਦਾ ਆ, ਤੇ I use ਨੋਰਮਲੀ ਈਵਨ ਟੇਕ ਪ੍ਰੋਫਿਟਸ ਵੀ ਮੇਰੇ ਜਿਹੜੇ ਛੋਟੇ ਮੋਟੇ, ਜਿੱਦਾਂ ਹੁਣ ਫੋਰੈਕਸ ਵਗੈਰਾ ਮੈਂ ਹੁਣ ਅੱਜ ਕੱਲ੍ਹ ਸ਼ੁਰੂ ਕਰਤੀ ਹੈ ਕਰਨੀ। I did stopped it for a while, but because of ਤੁਸੀਂ ਲੋਕੀ ਕਰਦਾ ਪਏ ਆ, so I thought, you know, I do some forex trades as well। so I recently started doing forex trade as well, ਤਾਂ ਕਿ ਮੈਂ ਤੁਹਾਨੂੰ ਵੀ ਸਿਖਾ ਸਕਾਂ ਉਹ ਚੀਜ਼ਾਂ ਬਾਰੇ। ਤੇ ਮੈਂ ਪਹਿਲਾਂ ਕਰਦਾ ਹੁੰਦਾ ਸੀ ਫੋਰੈਕਸ, ਪਰ ਮੈਂ ਕਾਫੀ ਲੌਂਗ ਟਾਈਮ ਪਹਿਲਾਂ ਮੈਂ ਬੰਦ ਕਰ ਦਿੱਤੀ ਸੀ, ਬਿਕੋਜ਼ ਆਈ ਜਸਟ ਮੇਨਲੀ ਕੌਨਸਨਟਰੇਟ ਔਨ ਸਟਾਕ ਐਂਡ ਕਮੋਡਿਟੀਜ਼। ਮੇਰਾ ਸਾਰਿਆਂ ਨਾਲੋਂ ਜ਼ਿਆਦਾ ਕੌਨਸਨਟਰੇਸ਼ਨ ਗੋਲਡ ਫਿਊਲ ਦੇ ਉੱਤੇ ਹੁੰਦਾ ਆ। ਸੋ ਬਿਕੋਜ਼ ਇੱਕ ਹੋਰ ਛੋਟੀ ਜਿਹੀ ਮੈਂ ਟ੍ਰਿਕ ਤੁਹਾਨੂੰ ਦੱਸਦਾ ਆ ਇਸ ਚੀਜ਼ ਬਾਰੇ। ਜਦੋਂ ਤੁਸੀਂ ਟ੍ਰੇਡਿੰਗ ਮਾਰਕੀਟ ਦੇ ਵਿੱਚ ਆ ਨਾ, do not get your mind puzzled with so many different commodities, so many different forex exchanges, so many different pairs। always pick your favorite pair। ਇੱਕ ਆਪਣੀ favorite pair pick ਕਰੋ, ਜਿੱਦਾਂ ਹੁਣ US ਡਾਲਰ ਯੂਰਪ, US ਡਾਲਰ GBP, US ਡਾਲਰ ਆਸਟ੍ਰੇਲੀਆ, ਇਹ ਸਾਰਿਆਂ ਨਾਲ ਟੌਪ ਦੀਆਂ ਪੇਅਰਸ ਹੁੰਦੀਆਂ ਜਿਹੜੀਆਂ, ਠੀਕ ਹੈ। ਸੋ ਆਪਣੀ ਫੇਵਰੇਟ ਪੇਅਰ ਪਿਕ ਕਰੋ ਕਿ ਜਿਹੜੀ, ਜਦੋਂ ਤੁਸੀਂ ਕੈਨੇਡਾ ਦੇ ਵਿੱਚ ਆ, ਤੁਹਾਡਾ AUD USA ਕੈਨੇਡਾ
ਫੇਵਰਟ ਪੇਅਰ ਹੋਣਾ ਚਾਹੀਦਾ, ਕਿਉਂਕਿ USA ਇਜ਼ ਵਨ ਆਫ ਦਾ ਫਸਟ, ਇਸ ਵਨ ਆਫ ਦਾ ਮੋਸਟ ਟ੍ਰੇਡਡ ਕਰੰਸੀ, ਤੇ ਦੂਜਾ ਤੁਹਾਡੀ ਲੋਕਲ ਕਰੰਸੀ। ਜਦੋਂ ਤੁਸੀਂ ਨਵੇਂ ਆ ਟ੍ਰੇਡਿੰਗ ਦੇ ਵਿੱਚ, ਹਮੇਸ਼ਾ ਹੀ ਉਸ ਲੈਵਲ ਤੋਂ ਸਟਾਰਟ ਕਰੋ ਜਿੱਥੋਂ ਤੁਹਾਨੂੰ ਐਕਚੁਅਲੀ ਸਿੱਖਣ ਨੂੰ ਮਿਲੇ ਪਹਿਲਾਂ, ਕਿਉਂਕਿ ਤੁਸੀਂ ਲੋਕਲ ਕਰੰਸੀ ਦੀ ਤੁਹਾਡੀ ਫੇਵਰਟ ਪੇਅਰ ਆ, ਸੋ ਤੁਹਾਨੂੰ ਇਹ ਪਤਾ ਲੱਗੂਗਾ ਕਿ ਮੇਰੀ ਕੰਟਰੀ ਦੇ ਵਿੱਚ ਹੋ ਕੀ ਰਿਹਾ ਆ। ਮੇਰੀ ਕੰਟਰੀ ਦੇ ਵਿੱਚ ਜੇ ਅੱਜ ਮੇਰੀ ਕਰੰਸੀ ਡਾਊਨ ਆ, ਅੱਜ ਕੈਨੇਡੀਅਨ ਡਾਲਰ ਡਾਊਨ ਆ, ਕੀ ਹੋਇਆ ਇਸ ਕੰਟਰੀ ਦੇ ਵਿੱਚ ਜਿਹਦੇ ਕਰਕੇ ਕੈਨੇਡੀਅਨ ਡਾਲਰ ਡਾਊਨ ਆ। ਸੋ ਇਹ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲੂਗੀਆਂ, ਇਹ ਚੀਜ਼ਾਂ ਜਦੋਂ ਤੁਸੀਂ ਘੱਟ ਚੀਜ਼ਾਂ ਨੂੰ ਟਾਰਗੇਟ ਕਰੋਗੇ, ਘੱਟ ਫੋਰੈਕਸ ਪੇਅਰ ਨੂੰ, ਘੱਟ ਕਮੋਡਿਟੀਜ਼ ਨੂੰ। ਜਦੋਂ ਤੁਸੀਂ ਕਮੋਡਿਟੀਜ਼ ਟਾਰਗੇਟ ਕਰਦੇ ਆ, ਪਹਿਲਾਂ ਤਾਂ ਮੈਂ ਇਹ ਸੁਜੈਸ਼ਨ ਦਿੰਦਾ ਹੁੰਦਾ ਸਾਰਿਆਂ ਨੂੰ ਕਿ ਜੇ ਤੁਹਾਡਾ ਅਕਾਊਂਟ $1000 ਆ, $1500 ਆ, ਡੋਂਟ ਈਵਨ ਟੱਚ ਕਮੋਡਿਟੀਜ਼, ਡੋਂਟ ਈਵਨ ਟੱਚ WTI, ਗੋਲਡ, ਦੇ ਵੈਰੀ ਹੈਵੀ ਟ੍ਰੇਡਸ, ਰਾਈਟ, they consume so much money from your account। ਜੇ ਤੁਸੀਂ ਐਕਸਪੀਰੀਅੰਸ ਆ ਦੈਨ ਯੂ ਕੈਨ ਡੂ ਇਟ, ਪਰ ਜੇ ਤੁਸੀਂ ਐਕਸਪੀਰੀਅੰਸ ਟ੍ਰੇਡਰ ਨਹੀਂ ਹੈਗੇ, ਡੋਂਟ ਟੱਚ ਗੋਲਡ ਔਰ WTI or any silver or any of these commodities if you got small account। ਜੇ ਤੁਸੀਂ ਐਕਸਪੀਰੀਅੰਸਡ ਆ then you go for it, then you know what you're doing, ਹੈ ਨਾ। ਤੇ ਦੂਜਾ, when you start learning about commodities after forex, always have a gold as your favorite। Gold comparing to USA dollar is one of the biggest movement you will get, one of the biggest volatility you will get gold and dollar ਦੇ ਵਿੱਚ, ਕਿਉਂਕਿ ਗੋਲਡ ਜਿਹੜਾ ਆ, ਡਾਲਰ ਜਿਹੜਾ ਉਹ ਗੋਲਡ ਦੇ ਅਗੇਂਸਟ ਮੇਜਰ ਕੀਤਾ ਜਾਂਦਾ ਆ। ਜੇ ਗੋਲਡ ਵੀਕ ਹੁੰਦਾ ਆ, ਡਾਲਰ ਕਮਸ ਫਸਟ ਆ। ਸੋ ਜੇ ਡਾਲਰ ਵੀਕ ਹੁੰਦਾ ਆ ਤਾਂ ਗੋਲਡ ਦੀ ਪ੍ਰਾਈਸ ਵੱਧਦੀ ਆ, ਜੇ ਡਾਲਰ ਸਟਰੋਂਗ ਹੁੰਦਾ ਤਾਂ ਗੋਲਡ ਦੀ ਪ੍ਰਾਈਸ ਘਟਦੀ ਆ। ਸੋ ਇੱਦਾਂ ਹੁੰਦਾ ਆ। ਸੋ ਯੂ ਆਲਵੇਜ਼ ਲੁੱਕ ਐਟ ਕਿ ਅਮਰੀਕਾ ਦੀ ਇਕੋਨਮੀ ਕਿੱਦਾਂ ਕਰਦੀ ਆ, ਅਮਰੀਕਾ ਦੀ ਇਕੋਨਮੀ ਦੇ ਵਿੱਚ ਕਿਹੜੀਆਂ ਨਵੀਆਂ ਪਾਲਿਸੀਜ਼ ਆ ਰਹੀਆਂ ਆ। ਸੋ ਜਿਹੜੀ ਵੀ ਚੀਜ਼ ਹੋ ਰਹੀ ਆ ਅਮਰੀਕਾ ਦੀ ਇਕੋਨਮੀ ਦੇ ਵਿੱਚ, ਉਹਦੇ ਡਾਲਰ ਨੂੰ ਵੀਕ ਕਰਨ ਲਈ, that's going to push gold opposite। ਠੀਕ ਹੈ। ਸੋ these are the few things you guys have to be very carefully। ਪਰ ਜਦੋਂ ਤੁਹਾਡੇ ਕੋਲ 5000, 10000, 15000 ਇੱਦਾਂ ਦਾ ਇਸ ਤਰ੍ਹਾਂ ਦੇ ਅਕਾਊਂਟ ਆ, then you take these trades properly। Lucid and Fisker, as I said, they good buy, long term buy। Lucid ਮੈਂ ਲਾਸਟ ਈਅਰ ਵੀ ਕਿਹਾ ਸੀਗਾ, even Lucid ਦੇ ਵਿੱਚ ਡਿਪ ਆਈ ਹੋਆ, ਪਰ it's not as big dip still ਜਿੱਥੇ ਲਾਸਟ ਲੈਵਲ ਤੇ ਸੀਗਾ। So 4172 Lucid. So Lucid is resisting at this zone, to be honest। I don't think so it will be going low than that। Lucid ਦਾ ਜਿਹੜਾ ਮੇਰਾ next target ਹੈ $85 ਆ, and if it passes $85 in next 3 to 5 months, that will be touching end of year Lucid around $200। ਵੀਰੇ ਮੇਰੇ, ਸਟਾਰਟ ਕਿੱਦਾਂ ਤੇ ਕਿਵੇਂ ਕਰੀਏ ਇਨਵੈਸਟਿੰਗ ਦੇ ਲਈ? ਸਾਨੂੰ ਜਿੱਦਾਂ ਮੈਂ ਪਹਿਲਾਂ ਵੀ ਐਕਸਪਲੇਨ ਕਰਕੇ ਹਟਿਆ, ਸਾਰਿਆਂ ਨੂੰ ਪਹਿਲਾਂ ਤਾਂ ਤੁਹਾਨੂੰ 3 ਵੈਬਸਾਈਟਸ ਆਪਣੇ ਫੋਨ ਦੇ ਵਿੱਚ ਸੇਵ ਹੋਣੀ ਚਾਹੀਦੀਆਂ, ਟਿਪਰੈਂਕਸ, ਬੈਨਜ਼ਿੰਗਾ ਤੇ investing.com। ਠੀਕ ਆ। ਥੋੜਾ ਆਪਣਾ ਟਾਈਮ ਕੱਢੋ, ਪਹਿਲਾਂ ਇਹ ਦੇਖੋ ਕਿ ਤੁਸੀਂ ਟਾਈਮ ਕੱਢ ਸਕਦੇ ਆ ਨਿਊਜ਼ ਪੜ੍ਹਨ ਲਈ ਕਿ ਕੀ ਹੋ ਰਿਹਾ ਮਾਰਕੀਟ ਦੇ ਵਿੱਚ, ਕੀ ਅਰਨਿੰਗਸ ਆ ਰਹੀਆਂ, ਉਹਦੇ ਕੈਲੰਡਰ ਚੈੱਕ ਕਰਨੇ ਆ। ਸੋ ਜਿਹੜੀਆਂ ਮੈਂ ਇਹਦੇ ਬਾਰੇ ਮੈਂ ਪਿੱਛੇ ਵੀਡੀਓ ਪਹਿਲਾਂ ਪਾ ਵੀ ਹਟਿਆ ਆ ਕਿ ਕਿੱਦਾਂ ਕੈਲੰਡਰ ਚੈੱਕ ਕਰੀਦੇ ਹੁੰਦੇ, ਕਿ ਰੋਜ਼ ਵਰਲਡ ਇਕੋਨਮੀ ਦੇ ਵਿੱਚ ਕੀ ਹੋ ਰਿਹਾ ਆ। ਤੇ ਦੂਜਾ, ਤੁਹਾਡੇ ਕੋਲ ਐਕਸਚੇਂਜ ਦਾ ਅਕਾਊਂਟ ਹੋਣਾ ਚਾਹੀਦਾ ਆ। ਸੋ ਡਿਪੈਂਡ ਕਰਦਾ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਰਹਿੰਦੇ ਆ, ਉਸ ਕੰਟਰੀ ਦੇ ਵਿੱਚ ਕਿਹੜੀ ਐਕਸਚੇਂਜ ਅਵੇਲੇਬਲ ਆ। ਜੇ ਤੁਹਾਨੂੰ ਨਹੀਂ ਪਤਾ, ਮੇਰੀ ਟਿਕਟੋਕ ਦੇ ਉੱਤੇ ਜਦੋਂ ਤੁਸੀਂ ਮੇਨ ਪ੍ਰੋਫਾਈਲ ਦੇ ਉੱਤੇ ਜਾਓਗੇ, ਉੱਥੇ ਇੱਕ ਵੀਡੀਓ ਮੈਂ ਪਿੰਨ ਕੀਤੀ ਹੋਈ ਆ, ਜਿੱਥੇ ਮੈਂ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਕਿਹੜੀ ਕੰਟਰੀ ਦੇ ਵਿੱਚੋਂ ਆ ਤੇ ਤੁਸੀਂ ਕਿਹੜਾ ਸੌਫਟਵੇਅਰ ਯੂਜ਼ ਕਰਦੇ ਆ, ਕਿਹੜੀ ਐਕਸਚੇਂਜ ਯੂਜ਼ ਕਰਦੇ ਆ। ਉੱਥੇ ਲਾਈਕ ਆਈ ਗॉट hundreds of comments। go through those comments। ਇੱਕ ਮਿੰਟ ਗੋਤਰਾ ਜੀ, I repeat them। go through those comments and go through ਕਿ ਤੁਹਾਡੀ ਜਿਹੜੀ ਆਪਣੀ ਕੰਟਰੀ ਆ, ਦੈਨ ਯੂ ਕੈਨ ਸੀ ਕਿ ਕੌਣ ਕਿਹੜੇ ਲੋਕੀ ਆ, ਡਿਫਰੈਂਟ ਕਿਹੜੇ ਸੌਫਟਵੇਅਰ ਯੂਜ਼ ਕਰਦੇ ਆ ਕੰਟਰੀ ਦੇ ਵਿੱਚ। ਸੋ ਜਿਹੜੇ ਮੈਂ ਵੈਬਸਾਈਟ ਦੱਸੀਆਂ ਤੁਹਾਨੂੰ, ਇਟਸ ਟਿਪ ਰੈਂਕਸ, TIP ਰੈਂਕਸ। ਇਹਦੇ ਦਾ ਰੀਜ਼ਨ ਟਿਪ ਰੈਂਕਸ ਮੈਂ ਪ੍ਰੈਫਰ ਕਰਦਾ, ਇਹਦੇ 'ਚ ਐਨਲਿਸਟ ਜਿਹੜੇ ਆ ਆਲ ਓਵਰ ਦ ਵਰਲਡ, ਜਿਹੜੇ ਐਨਲਿਸਟ ਆ ਇਕੱਠੇ ਹੋ ਕੇ ਰੇਟ ਕਰਦੇ ਇਹਦੇ ਸਟਾਕ ਨੂੰ। ਸੋ ਇਟਸ ਗॉट ਵੈਰੀ ਗੁੱਡ ਰੇਟਿੰਗ ਔਨ ਸਟਾਕ। ਦੂਜਾ, ਯੂ ਡੋਂਟ ਨੀਡ ਟੂ ਗੋ ਫॉर ਅ ਪੇਡ ਵਰਜ਼ਨ, ਯੂ ਕੈਨ ਗੋ ਫॉर ਦ ਫ੍ਰੀ ਵਨ ਸਟਿਲ। ਤੇ ਇਹਦੇ 'ਚ ਜਿਹੜੀ ਨਿਊਜ਼ ਆ, ਬਲੌਗਸ ਆ, ਜਿਹੜੇ ਬਹੁਤ ਐਕਸਪੀਰੀਅੰਸਡ ਐਨਲਿਸਟ ਹੁੰਦੇ ਨਾ, ਉਹਨਾਂ ਦੇ ਬਲੌਗਸ ਆ ਐਗਜ਼ਿਸਟ ਟਿਪ ਰੈਂਕਸ ਦੇ ਵਿੱਚ। ਪੜ੍ਹੋ ਉਹਨਾਂ ਨੂੰ, ਥੋੜਾ ਟਾਈਮ ਸਪੈਂਡ ਕਰੋ, ਫ੍ਰੀ ਇਨਫੋਰਮੇਸ਼ਨ ਪਹਿਲਾਂ ਅਬਜ਼ਰਵ ਕਰੋ।
ਠੀਕ ਹੈ। ਤੇ ਦੂਜੀ ਹੈਗੀ ਆ Benzinga, BEZINGA, Benzinga. It's same like TipRanks, but it's got a more different kind of news on it as well. ਤੇ ਤੀਜੀ ਹੈਗੀ investing.com. ਸੋ ਇਹ ਤਿੰਨੋਂ ਵੈਬਸਾਈਟ ਜਿਹੜੀਆਂ ਲਿਟਰਲੀ ਸਿਮਿਲਰ ਆ, ਪਰ ਇਹ ਤਾਂ ਤੁਹਾਨੂੰ ਤਿੰਨ ਵੈਬਸਾਈਟ ਦੱਸਦਾ ਬਿਕੋਜ਼ ਵੈਨ ਯੂ ਓਬਜ਼ਰਵ ਸੇਮ ਇਨਫੋਰਮੇਸ਼ਨ ਫਰੋਮ 3 ਡਿਫਰੈਂਟ ਸੋਰਸਿਸ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਕੁਝ ਕਾਮਨ ਕੀ ਆ। ਸੋ ਤਿੰਨੋਂ ਵੈਬਸਾਈਟ ਦੇ ਉੱਤੇ ਇੱਕ ਨਿਊਜ਼ ਆ ਰਹੀ ਆ, ਮੀਨਸ ਦੇਰ ਇਜ਼ ਸਮਥਿੰਗ ਡੈਫੀਨਿਟਲੀ ਹੈਪਨਿੰਗ ਰਾਈਟ। ਠੀਕ ਹੈ। ਇਹ ਤਿੰਨੋਂ ਜਿਹੜੀਆਂ ਵੈਬਸਾਈਟਸ ਹੈ ਡਿਫਰੈਂਟ ਮੀਡੀਆ ਆਊਟਲੈਟਸ ਆ, ਸੋ ਇਟਸ ਨਾਟ ਓਨਡ ਬਾਈ ਸੇਮ ਮੀਡੀਆ ਆਊਟਲੈਟ ਐਸ ਵੈਲ। ਸੋ ਦਿਸ ਇਜ਼ ਵੈਰੀ ਇੰਪੋਰਟੈਂਟ ਕਿ ਜੇ ਤੁਸੀਂ ਕੋਈ ਨਿਊਜ਼ ਸਾਈਟ ਪੜ੍ਹਦੇ ਆ, 2 ਜਾਂ 3 ਨਿਊਜ਼ ਸਾਈਟ ਪੜ੍ਹਦੇ ਆ, ਉਹ ਸੇਮ ਮੀਡੀਆ ਆਊਟਲੈਟ ਦੁਆਰਾ ਓਨ ਨਹੀਂ ਹੋਣੀ ਚਾਹੀਦੀ, ਅਦਰਵਾਈਜ਼ ਯੂ ਵਿਲ ਗੈਟ ਦ ਸੇਮ ਨਿਊਜ਼। Yeah, definitely BLNK must be good. I haven't had a look at that one, to be honest. Let me see. It's been down ਥੋੜਾ ਜਿਹਾ ਲਾਸਟ ਥੋੜੇ ਮਹੀਨਿਆਂ ਦਾ, so I don't know why you bought it. It's down 11% this year, so only up today, I think. That's it. Yeah, it's only been up today 0.63%. So ਮੈਨੂੰ ਨਹੀਂ ਪਤਾ, is there any news you seen about Blink charging? But ਜਿਹੜੀਆਂ ਵੀ ਚਾਰਜਿੰਗ ਕੰਪਨੀਆਂ ਆ ਜਾਂ EV ਕੰਪਨੀਆਂ ਆ, ਰਾਈਟ, ਇੱਕ ਗੱਲ ਮੈਂ ਜ਼ਰੂਰ ਦੱਸਦਾ, ਜਿਹੜੀਆਂ ਚਾਰਜਿੰਗ ਕੰਪਨੀਆਂ ਉਹਨਾਂ ਦੀ ਗਰੋਥ ਇਜ਼ ਲਿੰਕਡ ਵਿਦ ਦ EV ਕੰਪਨੀਜ਼। ਠੀਕ ਹੈ। ਦੂਜੀ ਜਿੰਨੀਆਂ ਵੀ ਚਾਰਜਿੰਗ ਕੰਪਨੀਜ਼ ਆ, ਦੇ ਨਾਟ ਗੋਇੰਗ ਟੂ ਮੇਕ ਪ੍ਰੋਫਿਟ ਯੈਟ, or they going to take a long time to invest first. At the moment ਜਿੰਨਾ ਵੀ ਇਹ ਇਨਫਰਾਸਟ੍ਰਕਚਰ ਰੈਡੀ ਹੋ ਰਿਹਾ ਕਾਰ ਚਾਰਜਿੰਗ, ਇਲੈਕਟ੍ਰਿਕ ਚਾਰਜਿੰਗ ਦਾ, ਇਟਸ ਗੋਇੰਗ ਟੂ ਟੇਕ ਈਅਰਸ ਯੈਟ। ਹੱਲੇ ਵੀ ਭਾਵੇਂ ਤੁਸੀਂ ਜਿੱਥੇ ਵੀ ਚਲ ਜਾਓ, ਥਾਂ ਦੇ ਉੱਤੇ ਤੁਹਾਨੂੰ ਚਾਰਜਿੰਗ ਪੁਆਇੰਟਸ ਦਿਖਦੇ ਆ, ਦੇ ਸਟਿਲ ਨਾਟ ਇਨਫ ਚਾਰਜਿੰਗ ਪੁਆਇੰਟ, ਦੇਰ ਆਰ ਸਟਿਲ ਨਾਟ ਇਨਫ ਚਾਰਜਿੰਗ ਪੁਆਇੰਟਸ। ਸੋ ਇਹ ਜਿਹੜੀਆਂ ਕੰਪਨੀਆਂ, ਦੇ ਸਟਿਲ ਗੋਨਾ ਬੀ ਇਨਵੈਸਟਿੰਗ ਮੈਸਿਵਲੀ, ਸੋ ਦੇ ਗੋਨਾ ਹੈਵ ਲੈਸ ਇਨਕਮ, ਮੋਰ ਮਨੀ ਬਰਨਿੰਗ। ਸੋ ਜਦੋਂ ਕੋਈ ਵੀ ਕੰਪਨੀਆਂ ਮਨੀ ਬਰਨ ਕਰਦੀਆਂ ਆ, ਉਦੋਂ ਬਹੁਤ ਜ਼ਿਆਦਾ ਗਰੋਥ ਨਹੀਂ ਹੁੰਦੀ ਉਹਨਾਂ ਦੇ ਸਟਾਕ ਦੇ ਵਿੱਚ ਜਾਂ ਉਹਨਾਂ ਦੀ ਇਨਕਮ ਦੇ ਵਿੱਚ। ਬਟ you buying them now, if you looking at for 5-6 years turnaround, 4-5 ਸਾਲ ਦੇ ਵਿੱਚ ਜਦੋਂ ਬਹੁਤ ਸਾਰੀਆਂ EVs ਹੋ ਜਾਣੀਆਂ ਰੋਡਸ ਉੱਤੇ, ਬਹੁਤ ਸਾਰੀ ਚਾਰਜਿੰਗ ਯੂਜ਼ ਹੋਣੀਆਂ, they will get a lot of income out of that. So that's what you have to do. My Telegram group is the same name as my profile. If you want a link, you can go on my website called tandadigrade.com, and ਜਿਹੜੇ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਦੇ ਲਿੰਕ ਆ ਮੇਰੀ ਵੈਬਸਾਈਟ ਦੇ ਉੱਤੇ ਆ, ਤੇ ਉਹ ਵੈਬਸਾਈਟ ਮੇਰੇ ਪ੍ਰੋਫਾਈਲ ਦੇ ਮੇਰੇ ਬਾਇਓ ਦੇ ਵਿੱਚ ਵੀ ਹੈਗੀ ਹੈ, ਟਿਕਟੋਕ ਦੇ ਵਿੱਚ ਮੈਂ ਐਡ ਕੀਤੀ ਆ। Polkadot a long term good one, yeah. ਜਿੱਦਾਂ Polkadot ਹੋ ਗਿਆ, ADA ਹੋ ਗਿਆ, XRP ਹੋ ਗਿਆ, LTC I'm just counting it out actually at the moment. Dodge ਆ, Shiba Inu ਆ, ਇਹ ਜਿਹੜੇ coins ਆ, ਇਹ Dodge and Shiba Inu, they come completely different category, but they are more solid coins in the market at the moment. Even I at one time मैं Shiba Inu write off करता था कि I'm not investing into anymore, but I'm still investing in, I'm still making money out of Shiba Inu. Ford is good. Ford is a good investment. It's a cheap stock, and going long term, Ford got really good plans. PayPal, Palantir, definitely good investments as well. Arrival is suffering. The stock has suffered recently on arrival, but that given an opportunity for people to invest in a company like this. Arrival is one of my favorite companies. You know, they make buses. They're making obviously EV buses, the electric buses, but they're making autonomous vans as well. So and the other reason I like Arrival is as well ki jehdi ਇਹਨਾਂ ਦੀਆਂ ਫੈਕਟਰੀਆਂ ਆ, they use micro factories. ਮਾਈਕਰੋ ਫੈਕਟਰੀ ਕੀ ਆ ਕਿ ਜੇ ਹੁਣ ਇਹਨਾਂ ਨੂੰ ਮੰਨ ਲਓ ਕੱਲ੍ਹ ਨੂੰ ਇੰਡੀਆ ਤੋਂ ਆਰਡਰ ਮਿਲਦਾ, ਸਾਨੂੰ 10,000 ਬੱਸਾਂ ਚਾਹੀਦੀਆਂ, ਯੂ ਨੋ ਦ ਇੰਡੀਅਨ ਸਟ੍ਰੈਟਜੀ, ਰਾਈਟ। ਉਹ ਕਹਿੰਦੇ ਕਿ ਸਾਡੀ ਕੰਟਰੀ ਦੇ ਵਿੱਚ ਆ ਕੇ ਮੈਨੂਫੈਕਚਰ ਕਰੋ, ਤਾਂ ਅਸੀਂ ਤੁਹਾਨੂੰ ਆਰਡਰ ਦੇਣਾ ਆ। ਸੋ ਇਸ ਵਿਚ ਵਨ ਇਜ਼ ਅ ਰੀਅਲੀ ਗੁੱਡ ਅਪਰੋਚ ਬਾਏ ਦ ਇੰਡੀਅਨ ਗਵਰਨਮੈਂਟ। ਤੇ ਉਹਦੇ ਨਾਲ ਕੀ ਹੁੰਦਾ ਕਿ ਜਿੱਦਾਂ ਅਰਾਈਵਲ ਵਰਗੀਆਂ ਕੰਪਨੀਆਂ ਹੈ, ਦੇ ਈਜ਼ੀ, ਇਹਨਾਂ ਨੇ ਤਾਂ ਜਾ ਕੇ ਥਾਂ ਫੈਕਟਰੀਆਂ ਫਿੱਟ ਕਰ ਦੇਣ। ਦੇ ਓਨਲੀ ਨੀਡ ਅ ਸਮੋਲ ਪਲੇਸ ਟੂ ਫਿਟ ਅ ਫੈਕਟਰੀ ਵੇਅਰ ਦੇ ਕੈਨ ਸਟਾਰਟ ਅਸੈਂਬਲਿੰਗ ਥੀਸ ਬੱਸਿਸ ਐਂਡ ਵੈਨਸ.
Neo is a good one. Neo definitely जितना भी चुक सकते चुक लो. I think at this level we won't see Neo again. Not NEO. I'm talking about NIO. Neo, the Chinese electric car company. ਕਿਉਂਕਿ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਚਾਈਨਾ ਦੇ ਵਿੱਚ ਬੰਦਿਸ਼ਾਂ ਲੱਗੀਆਂ ਸੀ ਇਲੈਕਟ੍ਰਿਕ ਕੰਪਨੀਆਂ ਦੇ ਉੱਤੇ ਕਿ they can't invest a certain amount, more than certain amount outside the China. Now Chinese government have lift that ban. So ਉਹਦੇ ਨਾਲ ਜਿਹੜਾ ਚਾਈਨਾ the NEO ਦਾ ਜਿਹੜਾ infrastructure ਹੈ charging battery infrastructure, they will get a lot of investment, they will get a lot of manufacturing happening in Europe and other countries as well to expand more. ਮਾਰਾ ਮੈਂ ਤੁਹਾਨੂੰ ਦੱਸਿਆ ਸੀ ਬਹੁਤ ਨੋਟ ਬਹੁਤ ਦੇਰ ਪਹਿਲਾਂ ਥੋੜੇ ਚਿਰ ਪਹਿਲਾਂ ਹੀ ਜਿਹੜਾ ਜਿੰਨੀ ਵੀ ਮਾਈਨਿੰਗ ਸਟਾਕ ਆ ਜਿੰਨਾ ਵੀ ਬਿਟਕੋਇਨ ਦਾ ਮਾਈਨਿੰਗ ਸਟਾਕ ਆ ਰਾਈਟ ਇਹ ਆਪਰੇਟ ਕਰਦਾ ਐਜ਼ ਬਿਟਕੋਇਨ ਮਾਰਕੀਟ ਇਜ਼ ਗੋਇੰਗ ਸੋ ਹਮੇਸ਼ਾ ਇਹ ਦੇਖਿਆ ਕਿ ਜੇ ਬਿਟਕੋਇਨ ਡਾਊਨ ਹੁੰਦਾ ਆ ਦੈਨ ਥੀਸ ਕੰਪਨੀ ਸਟਾਰਟ ਕਮਿੰਗ ਡਾਊਨ ਬਟ ਹੁਣ ਜਿੱਦਾਂ ਬਿਟਕੋਇਨ 60,000 ਤੋਂ ਵਾਪਸ ਮੁੜ ਕੇ ਆਇਆ 69,000 ਤੋਂ ਰਾਈਟ ਇਫ ਆਈ ਸੇ ਲਾਈਕ ਇਨ ਸਿੰਪਲ ਐਵਰੇਜ ਪ੍ਰਾਈਸ ਹੁਣ ਜਦੋਂ ਇਹਨਾਂ ਮਾਈਨਿੰਗ ਕੰਪਨੀਆਂ ਦਾ ਜਿਹੜਾ ਸਟਾਕ ਹੈ ਈਵਨ ਦੇ ਮੇਕ ਪਿਓਰ ਪ੍ਰੋਫਿਟ ਉਹਨਾਂ ਦਾ ਪ੍ਰੋਫਿਟ ਬਹੁਤ ਜ਼ਿਆਦਾ ਆ ਪਰ ਇਹਨਾਂ ਦੀ ਜਿਹੜੀ ਸਟਾਕ ਗਰੋਥ ਆ ਉਦੋਂ ਹੁੰਦੀ ਜਦੋਂ ਬਿਟਕੋਇਨ ਦੀ ਗਰੋਥ ਹੁੰਦੀ ਹੈ ਸੋ ਨਾਓ ਵੈਨ ਬਿਟਕੋਇਨ crosses 60K then we see Coinbase stock going above 300 back. We see Argo stock going 20, 25, $30. You know, UK ਦਾ ਸਟਾਕ ਜਿਹੜਾ ਉਹਨਾਂ ਦਾ $2, $3 ਟੱਚ ਕਰ ਸਕਦਾ ਹੈ ਜਦੋਂ ਬਿਟਕੋਇਨ ਦੀ ਪ੍ਰਾਈਸ ਅਬਵ 60 ਸੋ ਇਹ ਬਿਟਕੋਇਨ ਦੀ ਪ੍ਰਾਈਸ ਜਦੋਂ ਉਸ ਲੈਵਲ ਤੋਂ ਜਿਹੜੇ ਲੈਵਲ ਤੋਂ ਇਹ ਮੁੜ ਕੇ ਆਈ ਆ ਰਜਿਸਟ ਹੋ ਕੇ ਆਈ ਆ ਜਦੋਂ ਉਸ ਲੈਵਲ ਨੂੰ ਵਾਪਸ ਤੋੜਦੀ ਆ then you see the mining company stock going up. Palantir is a good buy now, really good buy. Trust me, I will close my eyes and buy. I always say Palantir I can buy anytime. And I was just looking at it, I might buy as well tomorrow. ਹੁਣ ਤਾਂ market ਬੰਦ ਹੋ ਗਈ ਆ ਤੇ I will definitely buy. Didi I will stay away, Baba I will stay away. ਮੈਂ Chinese stock ਨੂੰ ਇਹ ਜਿਹੜੀਆਂ ਇਦਾਂ ਦੀਆਂ ਕੰਪਨੀਆਂ I'll stop touching them now actually. I still got investment in Baba, so I'm just waiting for Baba to go steady. I can lower the average price and get out of it really. Robinhood, stay away from it. Robinhood ਮੈਂ ਥੋੜੇ ਮਹੀਨੇ ਪਹਿਲਾਂ ਵੀ ਵਾਰਨ ਕੀਤਾ ਸੀ ਲਾਸਟ ਵੀਕ ਹੀ ਵਾਰਨ ਕੀਤਾ ਸੀ I think Robinhood is something it's just not a ethic not an ethic in terms of the company hidden so many things from the investors. Rivian is good one for long term but short term Rivian have no hope at the moment because ਜਿਹੜੇ ਇਹਨਾਂ ਦਾ ਬੈਨਾਂ ਦਾ ਆਰਡਰ ਸੀ ਐਮਾਜ਼ਨ ਦਾ ਉਹ ਕੈਂਸਲ ਹੋ ਗਿਆ ਆ ਸੋ ਐਮਾਜ਼ਨ ਬਾਇੰਗ ਬੈਨਸ ਫਰਮ ਸਮਥਿੰਗ ਐਲਸ even I was expecting ਕਿ Amazon will invest bigger in Rivian but they haven't so that makes me think now ਕਿ they will grow. Rivian got really good products ਇਹਨਾਂ ਦੇ ਜਿਹੜੇ pickups ਆ ਬਹੁਤ good ਆ they done very good testing. I don't know if you guys follow these companies YouTube accounts. Make sure ਜੇ ਤੁਸੀਂ ਕਿਸੇ EV ਕੰਪਨੀ ਦਾ ਸਟਾਕ ਇਨਵੈਸਟ ਕਰਦੇ ਆ ਉਹਨਾਂ ਦੇ YouTube account follow ਕਰੋ look at their products ਕੀ products ਹੈ ਇਹਨਾਂ ਦੇ then decide it according to ਇਹਨਾਂ ਦੇ ਜਿਹੜੇ I've been following Rivian from last year even before last year when they started the original product testing they've been testing their products really good one they're really good even Lucid as well I told you guys Lucid going to be one of the best EVs and their cars are so nice I wish I can buy one actually if it's available in UK. Coinbase will Coinbase is same as I said it's a crypto linked stock so ਇਹ ਜਿਹੜੀਆਂ ਸਟਾਕ ਆ ਇਹ ਉਦੋਂ ਹੀ ਵੱਧਦੇ ਆ ਜਦੋਂ Coinbase ਦੀ ਪ੍ਰਾਈਸ crypto ਦੀ ਪ੍ਰਾਈਸ ਵੱਧਦੀ ਆ lithium no see I want to tell you guys one thing a lot of people talk about lithium because it's used in the batteries and stuff you don't need that kind of stock ਜਿਹੜਾ penny stock ਹੈ ਇਹ ਤੋਂ ਪਰੇ ਰਹੋ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ it's a temporary ਜੇ ਤੁਸੀਂ ਨਵੇਂ ਇਨਵੈਸਟਰ ਆ stay away from these ones these kind of small stocks you can invest into it once you really experience and you know when is the dip when to buy and when to get out of it because it doesn't matter if you use lithium making batteries and there is a more demand and it's going to increase the demand as well but then you guys have to remember one thing as well ਜਿਹੜੀਆਂ ਬੈਟਰੀਆਂ finish ਹੋ ਗਈਆਂ capacity ਦੇ ਵਿੱਚੋਂ
ਉਹ ਲੀਥੀਅਮ ਦਾ ਉਹ ਟੈਕਸ ਵੀ ਲੱਗਣਾ ਇਹਨਾਂ ਕੰਪਨੀਆਂ ਦੇ ਉੱਤੇ, ਕਿਉਂਕਿ ਹਲੇ ਤਾਂ ਗਵਰਨਮੈਂਟਸ ਨਾਟ ਕੇਅਰਫੁਲ ਬਿਕਾਜ਼ ਦੇਰ ਇਜ਼ ਨੋ ਮਚ ਵੇਸਟੇਜ ਆਫ ਈਵੀ ਬੈਟਰੀਜ਼। ਹਲੇ ਈਵੀ ਦੀਆਂ ਬੈਟਰੀਆਂ ਬਹੁਤ ਜ਼ਿਆਦਾ ਲੈਂਡਫਿਲ ਨਹੀਂ ਕਰਦੀਆਂ ਪਈਆਂ, ਪਰ ਜਦੋਂ ਈਵੀ ਦੀਆਂ ਬੈਟਰੀਜ਼ ਨੇ ਲੈਂਡਫਿਲਿੰਗ ਸ਼ੁਰੂ ਕਰ ਦਿੱਤੀ, ਬਹੁਤ ਸਾਰੀਆਂ ਬੈਟਰੀਜ਼ ਜਿਹੜੀਆਂ ਸਪੇਅਰ ਹੋ ਜਾਣੀਆਂ ਦੁਨੀਆ ਦੇ ਉੱਤੇ। ਬਹੁਤ ਸਾਰੀਆਂ ਇਹਨਾਂ ਨੇ ਟਰਾਈ ਕਰਨੀਆਂ ਕਿ ਉਹਨਾਂ ਨੂੰ ਐਕਸਪੋਰਟ ਕਰੋ ਅਫਰੀਕਾ ਨੂੰ, ਉਹਨਾਂ ਨੂੰ ਅਫਰੀਕਨਾਂ ਨੂੰ ਦੱਸੋ ਕਿ ਉਹ ਤੁਸੀਂ ਆਹ ਬੈਟਰੀਆਂ ਲਓ ਸਾਤੋਂ, ਤੁਸੀਂ ਆਪਣੀ ਬਿਜਲੀ ਸਟੋਰ ਕਰ ਸਕਦੇ ਆ, ਇਹ ਕਰ ਸਕਦੇ, ਉਹ ਕਰ ਸਕਦੇ ਆ। ਸੋ ਉਹ ਇਹ ਜਿਹੜੀਆਂ ਕੰਪਨੀਆਂ ਨੇ, ਇਹ ਜਿਹੜੀਆਂ ਮਾਈਨਿੰਗ ਕੰਪਨੀਆਂ ਨੇ, ਦੇ ਐਂਡ ਅਪ ਪੇਇੰਗ ਦ ਪ੍ਰਾਈਸ ਫॉर ਥੀਸ ਕਾਈਂਡ ਆਫ ਥਿੰਗਸ। ਸੋ ਇਸ ਕਰਕੇ ਬਹੁਤ ਧਿਆਨ ਦੇ ਨਾਲ ਜਿੰਨੀਆਂ ਵੀ ਲੀਥੀਅਮ ਕੰਪਨੀਆਂ ਨੇ, ਯੂ ਕੈਨ ਇਨਵੈਸਟ ਇਨ ਟੂ ਇਟ ਟੈਂਪਰੇਰਲੀ ਸਮਾਲ ਸ਼ਾਰਟ ਟਰਮ, ਪਰ ਬਹੁਤ ਜ਼ਿਆਦਾ ਲੌਂਗ ਟਰਮ ਨਹੀਂ ਤੁਹਾਨੂੰ ਇਨਵੈਸਟ ਕਰਨ ਦੀ ਲੋੜ। ਏਵੀਏਸ਼ਨ ਓਬਵੀਅਸਲੀ ਡੈਫੀਨੇਟਲੀ ਏਵੀਏਸ਼ਨ ਆਲ ਜਿੰਨਾ ਵੀ ਸਟਾਕ ਸੀਗਾ ਲੋਅਰ ਤੇ ਸੀ, ਹੁਣ ਟਰੈਵਲਿੰਗ ਓਪਨ ਹੋ ਗਏ ਆ, ਲੋਕੀ ਨੋਰਮਲ ਹੋਣ ਲੱਗ ਪਏ ਆ ਟਰੈਵਲਿੰਗ ਦੇ ਵਿੱਚ। And in 2-3 years, you will see a good result in traveling companies. They will coming back in profits and everything as well. Tesla is a good price now. Tesla's target is 1500 for me. मेरा target Tesla ਦਾ 1500 ਆ। BlackBerry नहीं, ਹੁਣ ਨਿਕਲ ਜਾਓ BlackBerry ਚੋਂ। I can't see BlackBerry going for long term. Because ਇਹਨਾਂ ਨੇ ਹੁਣ ਆਪਣੇ ਫੋਨ ਵੀ ਫਿਨਿਸ਼ ਹੋ ਗਏ ਆ, they pull their plugs from the BlackBerry phones as well, even though ਕੋਈ ਪੋਪੂਲੈਰਿਟੀ ਤਾਂ ਨਹੀਂ ਸੀਗੀ ਇਹਨਾਂ ਦੇ ਫੋਨ ਸੀ ਐਨੀਮੋਰ, ਪਰ ਇਹ ਇਹਨਾਂ ਦਾ ਮੇਨ ਸੋਰਸ ਸੀਗਾ ਜਿਹਦੇ ਤੋਂ ਲੋਕੀ ਜਾਣਦੇ। ਹੁਣ BlackBerry ਕੋ ਸਿਰਫ ਕਲਾਉਡਿੰਗ ਆ, ਜਾਂ ਜਿਹੜੇ ਇਹਨਾਂ ਦੇ ਕਾਪੀਰਾਈਟਸ ਆ, ਲਾਇਸੈਂਸਿੰਗ ਇਸ਼ੂ ਕਰਦੇ, ਇਹਨਾਂ ਦੀ ਹੋਲ ਇਨਕਮ ਕਮਸ ਫਰਮ ਦੈਟ। So I don't see BlackBerry really big company or growing as a big company anymore in the future. ਤੇ ਤੁਹਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਜਿਹੜੀ ਕੰਪਨੀ ਕੋ ਕੋਈ ਪ੍ਰੋਡਕਟ ਗਰੋ ਕਰਨ ਲਈ ਹੈ ਨਹੀਂਗਾ, that company's stock doesn't grow either as well. Apple, I don't know. I think Apple is too high at the moment. I won't invest it now in Apple. I will wait for Apple's dip. Let me see what today's price is, Apple. Yeah, it's too high, 172 to be honest. I might wait Apple to come back to like under 170. Maybe under around 160 if it comes down. That will be the good time to buy Apple again. Apple ਤਾਂ ਮੈਂ ਤੁਹਾਨੂੰ ਉਦੋਂ ਦਾ ਕਿਹਾ ਜਦੋਂ ਇਹ 120 ਸੀ, 110, 130. I just keep saying to you guys that that's the good time to buy Apple. Tesla, not really. If you're talking about long term and you're 4 times in Tesla, I hold on to it. Long term investment in my Tesla, I won't even touch it. I've been growing that investment from, I don't know, 3 years continuous, and I haven't sold a single share in Tesla on that. But I do buy and sell Tesla in trading, but that long term investments, no. Sophie, I haven't got really good signal on Sophie. I didn't invest in recently, but I did heard a few things about Sophie in a few groups and stuff. So I don't know, they might be happening in Sophie. I don't know. Neon is generally a good stock to pick. I have no idea, Kohinoor, what's the ACB? I don't know. No idea. Okay, guys, I'm gonna go offline now. Actually, my internet on hoya, so I need to put my things together. What time frame is good to watch for stock? There is no such time frame really. It depends on the earning season, maybe. If I can say, like, what's the time round you're looking to invest into or take the profit. The earning season is always the best. So the new earning season started now. Which one we will be, focusing on for next not couple of weeks, 4-5 weeks now. We're gonna make good money out of it.
That will be a nice one, to be honest. Yeah. Definitely, Tesla will grow more. Tesla, you can imagine one thing, right? Tesla, people have written of Tesla so many times, and I always go back to those people. I said, you know what? Watch me. Tesla has grown so much just on a Model 3, Model X, Model Y, and S. ਚਾਰ ਮਾਡਲ ਆ ਜਿੱਥੇ ਟੈਸਲਾ ਨੇ grow ਕੀਤਾ and imagine Tesla got semi coming, Tesla got that Cybertruck coming, Tesla got Roadster coming, and these three brands are big. These three products coming in Tesla are big, massive, and they're going to change Tesla share price huge. I know Tesla is struggling with the production. I know Tesla is not producing, they're delaying their product, but ਆਪਾਂ ਨੂੰ ਟੈਸਲਾ ਦੀ ਆਦਤ ਪਤਾ ਆ ਆਪਾਂ ਨੂੰ ਇਹ ਪਤਾ ਕਿ ਟੈਸਲਾ always struggled, but whenever they come out with their product and it just go berserk in the market. So Tesla ਦੇ products ਦੀ demand ਇੰਨੀ ਜ਼ਿਆਦਾ ਆ, they can't even fulfill the product demand in the market at the moment for Model 3s. So ਜਿੰਨੀਆਂ ਵੀ ਹੁਣ ਫੈਕਟਰੀਆਂ ਰੈਡੀ ਹੋ ਰਹੀਆਂ ਇਹਨਾਂ ਦੀਆਂ, ਜਿਹੜੀ ਜਰਮਨੀ 'ਚ ਵੀ ਰੈਡੀ ਹੋ ਰਹੀ ਆ, they thinking to put a plant in India as well. So Tesla got big investments to come. AMC, long term, if you're thinking, yes. I know short term AMC had a jump because they introduced this NFTs and crypto payments, but I think most of people have taken that profit already. Mana, I think, is on dip today. To be honest, it's in my portfolio. मैं देखा नहीं कितनी dip आई. I heard about it कि there is a dip in Mana today, so maybe another chance to buy it. ਜਿੰਨੀਆਂ ਵੀ COVID ਦੀਆਂ ਵੈਕਸੀਨੇਸ਼ਨ ਵਾਲੀਆਂ ਕੰਪਨੀਆਂ, the only thing I would say is when they go dip, buy them and then make the profit and get out of them, because at the moment ਜਿੰਨਾ ਚਿਰ COVID ਦਾ ਇਹ ਰੋਕਦਾ ਨਹੀਂ ਹੈਗਾ system, government's gonna keep pressurizing them, keep buying the vaccinations from them at lowest prices. So this is why these companies don't making much profit at the moment. But ਜਦੋਂ ਇਹ governments ਦੀ ਜਿਹੜੀ buying ਹੈ ਘਟ ਜਾਣੀ ਹੈ COVID vaccines ਬਾਰੇ, then the private company is going to come in and start buying, and they will be buying at high prices. So ਉਦੋਂ ਇਹ ਫਿਰ ਇਹਨਾਂ ਕੰਪਨੀਆਂ ਨੇ good profit ਬਣਾਉਣਾ ਆ. So that's the time when the stock will grow, because stock only grows when company's profit margin grows. DWAC, it's all ਉਹ ਜਿਹੜਾ ਕਿ ਡੋਨਲਡ ਟਰੰਪ ਹੈ ਨਾ, ਜਿਹੜਾ ਪ੍ਰੈਜ਼ੀਡੈਂਸੀ ਅਮਰੀਕਾ ਦਾ, ਉਹਦੇ ਲਿੰਕ ਆ. I think they're going to launch their social media this year, so this will definitely, ਜਿੰਨੇ ਵੀ stock linked ਆ, they will definitely hype this year again. Okay guys, I'm gonna go offline, sorry. Rivian, we have already talked about Rivian. So Rivian is a long term now, because at the moment Rivian's struggling because Amazon ne jehde order cancel karte a ban abuna de, they buying bans from somebody else. So you guys have to be careful with Rivian, not target short term, but long term Rivian got a good feature and it's got really good products. Nah, Neo can't be. No EV company can ever reach at Tesla level. Write my word, no EV company ever will reach at Tesla's level. No company. Tesla is different. Tesla is not Tesla is Elon Musk. It's not about the product only, it's the person who owns, who assemble those products. It's about him as well. And Tushan, Tesla is a Tushan. It's that kind of company. And so many times it's been written off, and people see the growth of Tesla. It's happening. ਜਦੋਂ ਲਾਸਟ ਟਾਈਮ ਜੋ ਟੈਸਲਾ ਸ਼ੇਅਰ $600 ਸੀ, ਉਦੋਂ ਮੈਂ ਬਹੁਤ ਕਿਹਾ ਸੀ ਲੋਕਾਂ ਨੂੰ ਬਾਏ ਕਰ ਲਓ ਤੇ ਬਹੁਤ ਨੈਗੇਟਿਵ ਕਮੈਂਟ ਮਾਰੇ ਸੀ, ਉਹ ਇਹ ਤਾਂ ਇਦਾਂ ਇਹਨਾਂ ਦੀ ਮਾਰਕੀਟ ਵੈਲਿਊ ਇਦਾਂ ਹੋ ਜਾਣੀ ਆ. ਮੈਂ ਇਹਨਾਂ ਨੂੰ ਇਹ ਕਹਿੰਦਾ ਹੁੰਦਾ, ਮੈਂ ਕਿਹਾ watch after a few months what's going to happen, and look at the Tesla prices now. Ethereum's future is very bright. Ethereum will go and take over Bitcoin one day, and that will happen soon. It's not something I'm saying it, but Ethereum will take over Bitcoin one day, definitely. GGPI long term, because until they merge,
ਤੇ ਉੱਦਾਂ ਜਿੰਨਾ ਵੀ EV stock ਆ, there are good 10-20 EV stock this year to buy. ਜਿਹੜੇ ਮੈਂ ਤੁਹਾਨੂੰ ਇਸ ਸਾਲ ਦੱਸਦਾ ਆ, ਜਿਹੜਾ ਆਹ ਸਾਰਾ ਸਾਲ ਹੋਊਗਾ ਨਾ, you can buy EV stock and forget about it, right? ਪਰ ਜੇ ਤੁਹਾਨੂੰ ਤੁਸੀਂ ਪੈਸਾ ਬਣਾਉਣਾ ਆ, banking stock is going to be the best one and hot one this year. So forget about all other stock. The bank stock is going to the one that's going to make money definitely coming year, because obviously the interest rate ਵਧਣੇ ਆ ਇਸ ਸਾਲ। interest rate ਵਧਣੇ ਆ ਹਰ ਇੱਕ ਕੰਟਰੀ ਦੇ ਵਿੱਚ, ਦੁਨੀਆ ਦੇ ਵਿੱਚ ਹਰ ਇੱਕ ਕੰਟਰੀ ਦੇ ਵਿੱਚ interest rate ਵਧਣਾ, ਤੇ ਉਹਦੇ ਨਾਲ ਬੈਂਕਾਂ ਦਾ ਪ੍ਰੋਫਿਟ ਵਧਣਾ, and this is where you make money. Clove and Wish. Clove, I think I've been saying to you guys, ਪਹਿਲਾਂ ਵੀ ਮੈਂ ਬਹੁਤ ਵਾਰ ਦੱਸਿਆ ਆ, I don't invest in Clove anymore. You can do it if they're getting some kind of permission or FDA news or anything. Then they get temporary jump. ਜਿਹੜੀਆਂ ਇਹ ਕੰਪਨੀਆਂ ਨੇ, they only to make temporary money. Wish, I'm holding Wish till April before I make decision, because I'm waiting for them to appoint a new CEO. ਤੇ ਜਿੰਨਾ ਚਿਰ ਉਹਨਾਂ ਦਾ ਨਵਾਂ CEO ਨਹੀਂ ਹੁੰਦਾ, I don't think Wish stock can jump. Because ਮੈਂ ਇੰਨਾ ਵੀ ਨਹੀਂ ਐਕਸਪੈਕਟ ਕੀਤਾ ਕਿ Wish ਇੱਥੇ ਤੱਕ ਡਿੱਗੂਗਾ. I was expecting to go around $4 or something. But at this pace, Wish has been really down, even like, where the standard I was thinking it's been down a lot from that level. So banks are banks. UK banks, USA banks, we know UK already increased their interest rate, and UK banks are one of the world's best banks, because ਜਦੋਂ UK ਦੀ ਜਿਹੜੀ ਗਵਰਨਮੈਂਟ ਆ, ਇਹਨਾਂ ਦਾ ਸਟ੍ਰੈਸ ਟੈਸਟ ਕਰਦੀ ਆ। ਸਟ੍ਰੈਸ ਟੈਸਟ ਇੱਥੇ ਬਹੁਤ ਵਧੀਆ ਇਹਨਾਂ ਦੀ ਪਾਲਿਸੀ ਹੈ UK ਬੈਂਕਸ ਦੀ, ਕਿ ਜਦੋਂ ਮਾਰਕੀਟ ਬਹੁਤ ਪ੍ਰੈਸ਼ਰ ਦੇ ਵਿੱਚ ਹੁੰਦੀ ਆ ਜਾਂ ਰਿਸੈਸ਼ਨ ਆ ਗਿਆ, ਤਾਂ ਇਹ ਬੈਂਕਾਂ ਕੋਲ ਕਿੰਨੀ ਕਪੈਸਿਟੀ ਆ ਹੋਲਡ ਕਰਨ ਲਈ, ਮਤਲਬ ਕਿ ਹਾਊ ਲੌਂਗ ਦੇ ਕੈਨ ਰਨਿੰਗ ਦ ਬਿਜ਼ਨਸ, ਐਂਡ all the UK banks pass that rating, and most of European banks fail, but UK banks always pass that rating, and American banks are above than anything, because they got money. Those banks are big. JP Morgan, Citi, you name it, ਕਿੰਨੀਆਂ ਬੈਂਕਾਂ ਅਮਰੀਕਾ ਦੀਆਂ। Montreal Bank is quite good as well. Montreal Bank ਤਾਂ ਮੈਂ ਬਹੁਤ ਚਿਰ ਪਹਿਲਾਂ ਕਹਿੰਦਾ ਕਿ it's a good investment. ਜੇ ਤੁਸੀਂ cheap banking stock ਲੈਣਾ ਆ, UK ਦੇ ਵਿੱਚ Lloyds Bank and Metro Bank ਦਾ stock cheap ਆ ਹਲੇ ਵੀ, so that's a good investment. And but then again, hold on to it for at least a year, 2 year. You will see the really good profits out of them. Dodge the future same ਬਾਕੀ crypto ਵਾਂਗੂ ਹੀ ਆ, so there's no such difference. ਜਿੱਦਾਂ ਬਾਕੀ crypto move ਹੁੰਦੀ ਆ, Dodge will be carry on moving as well. ਤੇ obviously Dodge ਦੀ price ਵੱਧਦੀ ਆ, we make profit, and Dodge is cheaper as well, and it can double your money very quickly as well. So Dodge and Shiba are good at that kind of investment. Apple ਬਾਰੇ ਵੀ ਦੱਸੋ, ਕਿਹੜਾ Apple ਭਾਜੀ, ਰੈਡ ਕਿ ਗ੍ਰੀਨ? I'm just joking. Apple, I think is too high to invest at the moment. ਥੋੜਾ ਜਿਹਾ ਥੱਲੇ ਆ ਜਾਵੇ 160 ਦੇ ਲੈਵਲ ਤੇ, maybe it might be the best investment again, Apple. Best penny stock, I think ਮੇਰਾ ਜਿਹੜਾ ਸਾਰਿਆਂ ਨਾਲੋਂ ਜ਼ਿਆਦਾ ਇਨਵੈਸਟਮੈਂਟ ਆ penny stocks ਦੇ ਵਿੱਚ Rolls Royce ਤੇ ਆ. It's already double. Rolls Royce ਦੀ ਜਿਹੜੀ ਇਨਵੈਸਟਮੈਂਟ ਮੈਂ ਕੀਤੀ ਸੀ, not even double actually. I bought Rolls Royce stock on 35 cent. Not last year before. Lloyds Bank ਦਾ stock ਆ, I bought it at I don't remember exactly, I think buy penny ਤੇ ਜਾਂ something ਇੱਦਾਂ ਮੈਂ ਕੁਛ buy ਕੀਤਾ ਸੀ. And Metro Bank, yes, Metro Bank I bought it for 63 or 70 cent around, ਉਹਦੇ ਤੇ buy ਕੀਤਾ ਸੀ. These are the 3 big investments in penny stock I did. ਜਿਹੜਾ penny stock ਹੈ, I don't count penny stock as like those small companies penny stock, because ਉਹ penny stock ਜਿਹੜੇ ਹੁੰਦੇ ਉਹ temporary ਹੁੰਦੇ ਆ trade ਕਰਨ ਲਈ. So this is not penny stock ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਵੀ ਕੰਪਨੀ ਦਾ ਸਟਾਕ penny stock ਹੋ ਸਕਦਾ ਸੀ ਇਨਵੈਸਟਮੈਂਟ। ਨੋ, you have to look at the company. Rolls Royce ਦਾ even £1 ਤੋਂ ਜ਼ਿਆਦਾ ਆ Rolls Royce, ਪਰ I still count that as a penny stock, because $1-2 ਪ੍ਰਾਈਸ ਕੁਛ ਵੀ ਨਹੀਂ ਹੁੰਦੀ ਕਿਸੇ ਵੀ ਸ਼ੇਅਰ ਦੀ। ਜਦੋਂ ਤੁਸੀਂ ਇੱਦਾਂ penny stock ਇਨਵੈਸਟ ਕਰਦੇ ਆ, you look for the long term as well. 2-3 ਸਾਲ ਦੇਖੋ ਸਟਾਕ ਦੀ growth, and you will be enjoying the ride.
ਓਕੇ ਗਾਇਸ, ਮੈਂ ਹੁਣ ਆਮ ਡੈਫੀਨਿਟਲੀ ਗੋਇੰਗ ਆਫਲਾਈਨ। ਮੈਨੂੰ 4-5 ਮਿਸ ਕਾਲਾਂ ਆ ਗਈਆਂ। ਮੇਰੇ ਫਰੈਂਡਾਂ ਨੇ ਕਹਿਣਾ ਪਤਾ ਨਹੀਂ ਕਿੱਥੇ ਚਲ ਗਿਆ, ਮਰ ਮੁਰ ਤਾਂ ਨਹੀਂ ਗਿਆ ਕਿਤੇ। ਉਹ ਕਹਿਣਾ ਫੋਨ ਹੀ ਨਹੀਂ ਚੁੱਕਦਾ। ਬਿਕਾਜ਼ ਓਬਵੀਅਸਲੀ ਆਈ ਬੀਨ ਟਾਕਿੰਗ ਟੂ ਦੈਮ ਅ ਲੋਟ, ਬਿਕਾਜ਼ ਮੇਰਾ ਇੰਟਰਨੈਟ ਨਹੀਂ ਚੱਲਦਾ ਇੰਨੇ ਦਿਨਾਂ ਦਾ। ਤੇ ਨਾਓ ਦੇ ਰਿੰਗਿੰਗ ਮੀ ਐਟ ਦੇਅਰ ਟਾਈਮ। ਤੇ I see you guys soon, and ਆਪਾਂ ਹੁਣ ਲਾਈਵ ਹੋਇਆ ਕਰਾਂਗੇ ਛੇਤੀ ਛੇਤੀ। ਐਂਡ I'm planning a lot of new trainings. I'm planning a lot of new things to, new videos and stuff. Um, I will be back with the more. Yeah. Take care, guys. Thank you. Thank you, guys. Have a lovely evening, night, day, afternoon, whichever the part of the world you guys are.